ਹੈਲੋ ਸਟੂਡੈਂਟਸ, ਵੈਲਕਮ ਬੈਕ ਟੂ ਮਾਈ YouTube ਚੈਨਲ। ਸੋ ਇਸ ਵੀਡੀਓ ਦੇ ਵਿੱਚ ਬੱਚੇ ਅਸੀਂ 3rd ਯੂਨਿਟ ਯੂਨੀਮੈਕਸ ਦੀ ਬੁੱਕ ਤੋਂ ਸਟਾਰਟ ਕਰਨ ਜਾ ਰਹੇ ਹਾਂ। ਸੋ ਇਹ 3rd ਯੂਨਿਟ ਦਾ ਬੱਚੇ ਫਰਸਟ ਲੈਕਚਰ ਆ, ਜਿਹਦੇ ਵਿੱਚ ਅਸੀਂ ਫਰਸਟ MCQs ਤੋਂ ਜਿਹੜੇ ਕੁਐਸਚਨ ਡਿਸਕਸ ਕਰਾਂਗੇ। ਸੋ ਟੋਟਲ ਬੱਚੇ 113 ਕੁਐਸਚਨ ਆ। ਸੋ ਲਾਸਟ ਦੇ ਵਿੱਚ MCQs ਆ ਜਾਂਦੇ ਆ। ਤੁਹਾਨੂੰ ਟਾਈਮ ਟੇਬਲ ਦੇ ਅਕੋਰਡਿੰਗਲੀ ਬੱਚੇ 60 ਕੁਐਸਚਨ ਕਿਹਾ ਗਿਆ ਆ, ਬਟ ਮੈਂ ਕੋਸ਼ਿਸ਼ ਕਰੂੰਗੀ ਕਿ ਇਸ ਵੀਡੀਓ ਦੇ ਵਿੱਚ 80-90 ਕੁਐਸਚਨ ਜਿਹੜੇ ਆ ਕਵਰ ਹੋ ਜਾਣ, ਤਾਂ ਕਿ ਜਿਹੜਾ ਨੂਮੈਰੀਕਲ ਵਾਲੇ ਦੇ ਵਿੱਚ ਬੱਚੇ ਉਹ ਵੀਡੀਓ ਕਾਫੀ ਲੰਬੀ ਚੱਲ ਜਾਂਦੀ ਅਤੇ ਇਹ ਵਾਲੀ ਵੀਡੀਓ ਛੋਟੀ ਹੋ ਜਾਂਦੀ ਆ। ਸੋ ਮੈਂ ਕੋਸ਼ਿਸ਼ ਕਰਾਂਗੀ ਕਿ ਇਹਦੇ ਵਿੱਚ ਆਪਾਂ ਕੁਐਸਚਨ ਜ਼ਿਆਦਾ ਕਵਰ ਕਰ ਲਈਏ। ਸੋ ਫਸਟ ਕੁਐਸਚਨ ਦੇਖੋ, 1 ਟੈਸਲਾ ਕਿਹਦੀ ਇਕੁਅਲ ਹੁੰਦਾ 10⁴ ਗੌਸ। ਦਿਸ ਇਜ਼ ਦ ਮੋਸਟ ਇੰਪੋਰਟੈਂਟ। ਸੋ ਬੱਚੇ ਇਹਨੂੰ ਧਿਆਨ ਨਾਲ ਲਰਨ ਕਰ ਲੈਣਾ। ਵਿਚ ਫੀਲਡ ਆਫ ਫਿਜ਼ਿਕਸ concern the relationship between the electric current and a magnetism। electric current और magnetism ਨੂੰ ਕਿਹੜੀ ਫਿਜ਼ਿਕਸ ਆ ਜਿਹੜੀ ਐਕਸਪਲੇਨ ਕਰਦੀ ਹੈ, ਦੈਟ ਇਜ਼ ਇਲੈਕਟ੍ਰੋਮੈਗਨੈਟਿਜ਼ਮ। ਕਰੰਟ ਮਤਲਬ ਇਲੈਕਟ੍ਰੋ, ਮੈਗਨੇਟਿਜ਼ਮ ਮਤਲਬ ਮੈਗਨੇਟਿਜ਼ਮ, ਇਲੈਕਟ੍ਰੋਮੈਗਨੇਟਿਜ਼ਮ। ਸੋ ਸੀ ਆਪਸ਼ਨ ਇਜ਼ ਦਾ ਰਾਈਟ। ਨੈਕਸਟ ਆ ਮੈਗਨੈਟਿਕ ਫੀਲਡ ਆਫ ਅ ਕਰੰਟ ਵਾਜ਼ ਡਿਸਕਵਰਡ ਬਾਈ। ਜਿਹੜਾ ਮੈਗਨੈਟਿਕ ਫੀਲਡ ਆ ਉਹ ਕਿਹਨੇ ਡਿਸਕਵਰ ਕੀਤਾ ਸੀ, ਦੈਟ ਇਜ਼ ਔਰਿਸਟਡ ਐਕਸਪੈਰੀਮੈਂਟ। ਤੁਸੀਂ ਔਰਿਸਟਡ ਐਕਸਪੈਰੀਮੈਂਟ ਕੀਤਾ ਹੋਏਗਾ ਬੱਚੇ, ਉੱਥੇ ਔਰਿਸਟਡ ਜਿਹੜੇ ਆ ਉਹਨਾਂ ਦਾ ਸਾਇੰਟਿਸਟ ਦਾ ਨੇਮ ਸੀ। ਤੁਸੀਂ 10th ਵਿੱਚ ਵੀ ਪੜ੍ਹ ਕੇ ਆ ਚੁੱਕੇ ਆ ਅਤੇ ਤੁਸੀਂ +2 ਦੇ ਵਿੱਚ ਵੀ ਪੜ੍ਹਿਆ ਆ ਸਨੋ ਰੂਲ। ਜਿਹੜਾ ਸਨੋ ਰੂਲ ਆ ਉਹ ਔਰਿਸਟਡ ਨੇ ਦਿੱਤਾ ਸੀ, ਜਿਹੜਾ ਕਿ ਮੈਗਨੈਟਿਕ ਫੀਲਡ ਦੇ ਨਾਲ ਕਰੰਟ ਜਿਹੜਾ ਪ੍ਰੋਡਿਊਸ ਹੁੰਦਾ ਆ ਉਹ ਪ੍ਰੋਪਰ ਉਹਦਾ ਐਕਸਪੈਰੀਮੈਂਟ ਸੀ। ਨੈਕਸਟ ਆ ਬਾਈ ਵਿਚ ਇੰਸਟਰੂਮੈਂਟ, ਕਿਹੜੇ ਇੰਸਟਰੂਮੈਂਟ ਦੁਆਰਾ ਪ੍ਰੈਜ਼ੈਂਸ ਆਫ ਮੈਗਨੈਟਿਕ ਫੀਲਡ ਕੈਨ ਬੀ ਡਿਟਰਮਿਨ, ਜਿਹੜੀ ਕਿ ਮੈਗਨੈਟਿਕ ਫੀਲਡ ਅਸੀਂ ਡਿਟਰਮਿਨ ਕਰ ਸਕਦੇ ਹਾਂ। ਤੁਹਾਡੇ ਕੋਲ ਬੱਚੇ ਇੱਕ ਛੋਟੀ ਜਿਹੀ ਮੈਗਨੈਟਿਕ ਨੀਡਲ ਹੁੰਦੀ ਆ। ਅਗਰ ਤੁਸੀਂ ਮੇਰੇ ਲੈਕਚਰ ਸ਼ੁਰੂ ਤੋਂ ਸੁਣ ਰਹੇ ਆ ਤਾਂ ਬੱਚੇ ਤੁਸੀਂ ਮੈਗਨੈਟਿਕ ਨੀਡਲ ਮੈਂ ਤੁਹਾਨੂੰ ਸ਼ੋਅ ਕੀਤੀ ਸੀ ਕਿ ਛੋਟੀ ਜਿਹੀ ਇੱਕ ਮੈਗਨੈਟਿਕ ਨੀਡਲ ਹੁੰਦੀ ਆ। ਜਿੱਦਾਂ ਹੀ ਅਸੀਂ ਮੈਗਨੇਟ ਉਹਦੇ ਆਲੇ ਦੁਆਲੇ ਮੂਵ ਕਰਦੇ ਹਾਂ ਤਾਂ ਜਿਹੜੀ ਮੈਗਨੈਟਿਕ ਨੀਡਲ ਆ ਉਹ ਮੂਵ ਕਰਨਾ ਸਟਾਰਟ ਕਰ ਜਾਂਦੀ ਆ। ਸੋ ਉਸ ਮੈਗਨੈਟਿਕ ਨੀਡਲ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਇੱਥੇ ਮੈਗਨੈਟਿਕ ਫੀਲਡ ਪ੍ਰੈਜ਼ੈਂਟ ਹੈ ਕਿ ਨਹੀਂ ਪ੍ਰੈਜ਼ੈਂਟ ਹੈ। ਨੈਕਸਟ ਆ ਅ ਪੋਜ਼ੀਟਿਵ ਚਾਰਜ ਮੂਵਿੰਗ ਅਪਵਰਡ ਇਨ ਅ ਮੈਗਨੈਟਿਕ ਫੀਲਡ ਡਾਇਰੈਕਟਿਡ ਟੂਵਰਡਸ ਨੌਰਥ। ਸੋ ਨੌਰਥ ਪੋਲ ਬੱਚੇ ਇੱਧਰ ਆ ਅਤੇ ਸਾਊਥ ਆ ਰਿਹਾ, ਠੀਕ ਹੈ। ਤੁਹਾਡੀ ਜਿਹੜੀ ਮੈਗਨੈਟਿਕ ਫੀਲਡ ਦੀ ਡਾਇਰੈਕਸ਼ਨ ਆ ਉਹ ਅਪਵਰਡ ਡਾਇਰੈਕਸ਼ਨ ਆ। ਦ ਪਾਰਟੀਕਲ ਵਿਲ ਡਿਫਲੈਕਟ ਟੂਵਰਡਸ, ਜਿਹੜਾ ਪਾਰਟੀਕਲ ਆ ਉਹ ਕਿੱਧਰ ਨੂੰ ਡਿਫਲੈਕਟ ਕਰੇਗਾ। ਸੋ ਬੱਚੇ ਆ ਰਿਹਾ ਤੁਹਾਡਾ ਨੌਰਥ, ਸਾਊਥ ਆ, ਈਸਟ ਔਰ ਵੈਸਟ। ਜਿਹੜਾ ਪਾਰਟੀਕਲ ਆ ਬੱਚੇ ਉਹ ਇੱਦਾਂ ਕਰਕੇ ਮੂਵ ਕਰਦਾ, ਇੱਦਾਂ ਫਿਰ ਇੱਧਰ ਨੂੰ। ਇਹਦਾ ਮਤਲਬ ਉਹ ਵੈਸਟ ਵਾਲੇ ਪਾਸੇ ਨੂੰ ਜਿਹੜਾ ਆ ਮੂਵ ਕਰੇਗਾ ਅਕੋਰਡਿੰਗ ਟੂ ਦ ਰਾਈਟ ਹੈਂਡ ਥੰਬ ਰੂਲ। ਸੋ ਤੁਹਾਡਾ ਆਨਸਰ ਆ ਜਾਏਗਾ ਵੈਸਟ। ਨੈਕਸਟ ਆ ਜਾਓ, ਐਨੀ ਚਾਰਜਡ ਪਾਰਟੀਕਲ ਵਿਚ ਇਜ਼ ਮੂਵਿੰਗ ਵਿਦ ਅ ਯੂਨੀਫਾਰਮ ਸਪੀਡ ਐਂਡ ਇਟ ਇਜ਼ ਜਨਰੇਟਿਡ। ਅਗਰ ਕੋਈ ਪਾਰਟੀਕਲ ਆ, ਛੋਟਾ ਜਿਹਾ ਕੋਈ ਵੀ ਚਾਰਜ ਪਾਰਟੀਕਲ ਆ, ਆਪਾਂ ਇਲੈਕਟ੍ਰੋਨ ਲੈ ਲੈਂਦੇ ਹਾਂ। ਮੂਵਿੰਗ ਮਤਲਬ ਮੂਵ ਕਰ ਰਿਹਾ ਆ ਵਿਦ ਯੂਨੀਫਾਰਮ ਸਪੀਡ ਦੇ ਨਾਲ। ਇਹਦਾ ਮਤਲਬ ਉਹਦੇ ਵਿੱਚ ਇਲੈਕਟ੍ਰਿਕ ਫੀਲਡ ਵੀ ਹੋਏਗਾ ਅਤੇ ਮੈਗਨੈਟਿਕ ਫੀਲਡ ਵੀ। ਇੱਕ ਚਾਰਜ ਪਾਰਟੀਕਲ ਬੱਚੇ ਅਗਰ ਰੈਸਟ ਦੇ ਉੱਪਰ ਆ, ਉਹਦੇ 'ਤੇ ਸਿਰਫ ਇਲੈਕਟ੍ਰਿਕ ਫੀਲਡ ਹੁੰਦੀ ਆ, ਮੈਗਨੈਟਿਕ ਫੀਲਡ ਨਹੀਂ ਹੁੰਦੀ। ਜਿੱਦਾਂ ਹੀ ਆ ਚਾਰਜ ਪਾਰਟੀਕਲ ਮੂਵ ਕਰਨਾ ਸਟਾਰਟ ਕਰ ਦਿੰਦਾ ਆ ਤਾਂ ਉਹਦੇ ਆਲੇ ਦੁਆਲੇ ਮੈਗਨੈਟਿਕ ਫੀਲਡ ਵੀ ਕ੍ਰੀਏਟ ਹੋ ਜਾਂਦੀ ਆ। ਇਹਦਾ ਮਤਲਬ ਉਹਦੇ ਵਿੱਚ ਮੈਗਨੈਟਿਕ ਫੀਲਡ ਵੀ ਆ ਅਤੇ ਇਲੈਕਟ੍ਰਿਕ ਫੀਲਡ ਵੀ। ਸੋ ਬੋਥ ਇਲੈਕਟ੍ਰਿਕ ਐਂਡ ਮੈਗਨੈਟਿਕ ਫੀਲਡ। ਟੈਸਲਾ ਇਜ਼ ਅ ਯੂਨਿਟ ਆਫ ਮੈਗਨੈਟਿਕ ਫੀਲਡ ਇੰਟੈਂਸਿਟੀ। ਨੈਕਸਟ ਆ ਜਾਓ, ਅਕੋਰਡਿੰਗ ਟੂ ਦ ਬਾਈਟ-ਸਵਿਟ ਮੈਗਨੈਟਿਕ ਫੀਲਡ ਐਟ ਅ ਪੁਆਇੰਟ ਡਿਊ ਟੂ ਅ ਕਰੰਟ ਕੈਰਿੰਗ ਐਲੀਮੈਂਟ ਡਿਪੈਂਡਸ ਔਨ ਦ ਡਿਸਟੈਂਸ ਆਫ ਅ ਪੁਆਇੰਟ ਫਰੋਮ ਦ ਕਰੰਟ ਐਲੀਮੈਂਟ। ਸੋ ਬੱਚੇ ਸ਼ਾਰਟ ਟ੍ਰਿਕ ਦੇ ਨਾਲ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਾਈਟ-ਸਵਿਟ ਦੀਆਂ ਜਿਹੜੀਆਂ ਅਸੀਂ ਕਿੱਦਾਂ ਇਹਦੀਆਂ ਵੈਲਿਊਜ਼ ਜਿਹੜੀਆਂ ਆ ਲਰਨ ਕਰਨੀਆਂ ਆ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਰੰਟ ਕੈਰਿੰਗ ਐਲੀਮੈਂਟ ਆ। ਸੋ ਕਰੰਟ ਕੈਰਿੰਗ ਐਲੀਮੈਂਟ ਮਤਲਬ ਕਿ ਸਟ੍ਰੇਟ ਕੰਡਕਟਰ ਹੋਏਗਾ। ਸੋ ਬੇਸਿਕਲੀ ਬੱਚੇ ਫਾਰਮੂਲਾ ਕੀ ਆ, B ਇਜ਼ ਇਕੁਅਲਸ ਟੂ μ0/4π IDL ਡਿਵਾਈਡਡ ਬਾਈ R²। ਸੋ B ਜਿਹੜਾ ਆ 1/R² ਦੇ ਇਕੁਅਲ ਆ। ਸੋ ਆਪਸ਼ਨ ਨੰਬਰ C ਇਜ਼ ਦਾ ਰਾਈਟ ਆਨਸਰ। ਸੋ 8th ਦਾ ਬੱਚੇ ਤੁਹਾਡਾ C ਆਨਸਰ ਆ ਜਾਏਗਾ। ਨੈਕਸਟ ਕੁਐਸਚਨ ਦੇਖੋ, ਦ ਮੈਗਨੈਟਿਕ ਫੀਲਡ ਡਿਊ ਟੂ ਅ ਇਨਫਾਈਨਾਈਟ ਲੌਂਗ ਕਰੰਟ ਕੈਰਿੰਗ ਕੰਡਕਟਰ। ਹੁਣ ਤੁਹਾਡੇ ਕੋਲ ਇੱਕ ਲੌਂਗ ਕਰੰਟ ਕੈਰਿੰਗ ਕੰਡਕਟਰ ਹੈ ਐਟ ਅ ਡਿਸਟੈਂਸ R ਫਰੋਮ ਅ ਕੰਡਕਟਰ ਡਿਪੈਂਡਸ ਅਪੋਨ ਅ ਰੇਡੀਅਸ ਡਿਸਟੈਂਸ R ਐਜ਼। ਸੋ ਆਪਾਂ ਆਪਸ਼ਨ ਚੈੱਕ ਕਰਦੇ ਹਾਂ। ਆਪਸ਼ਨ ਚੈੱਕ ਕਰਨ ਤੋਂ ਪਹਿਲਾਂ ਬੱਚੇ ਆਪਾਂ ਫਾਰਮੂਲਾ ਲਿਖ ਲੈਂਦੇ ਹਾਂ। ਸਟ੍ਰੇਟ ਜਿਹੜਾ ਹੁੰਦਾ ਆ ਦੈਟ ਇਜ਼ μ0/4π I/R ਤੱਕ ਤੁਹਾਨੂੰ ਪਹਿਲਾਂ ਦੱਸਿਆ ਸੀ ਟ੍ਰਿਕ ਦੇ ਵਿੱਚ ਬੱਚੇ, ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ। ਇੱਥੇ ਤੱਕ ਸਭ ਨੇ ਲਰਨ ਕਰਨਾ। ਅਗਰ ਇੱਕ ਸਟ੍ਰੇਟ ਕੰਡਕਟਰ ਆ ਤਾਂ ਅਸੀਂ ਕੀ ਲਗਾਵਾਂਗੇ, 2 R, ਠੀਕ ਹੈ। ਇੱਕ R ਬੱਚੇ ਇੱਕ R ਦੇ ਨਾਲ ਕੱਟਿਆ ਗਿਆ। ਸੋ μ0/4π
2I/r। ਇਹਦਾ ਮਤਲਬ ਜਿਹੜਾ ਸਟ੍ਰੇਟ ਕੰਡਕਟਰ ਆ ਕਿਹਦੇ ਇਕੁਅਲ ਹੈ 1/r। ਸੋ ਬੀ ਆਪਸ਼ਨ ਇਜ਼ ਦਾ ਰਾਈਟ ਆਂਸਰ। ਸੋ 9th ਦਾ ਬੱਚੇ ਤੁਹਾਡਾ ਬੀ ਆਂਸਰ ਜਿਹੜਾ ਆ ਰਾਈਟ ਆਂਸਰ ਹੈ। ਕੁਐਸਚਨ ਨੰਬਰ 10 ਦੇਖੋ, ਦ ਡਿਮੈਂਸ਼ਨਸ ਆਫ ਮੈਗਨੈਟਿਕ ਫੀਲਡ ਆਰ। ਹੁਣ ਮੈਗਨੈਟਿਕ ਫੀਲਡ ਦੇ ਵਿੱਚ ਅਸੀਂ ਡਿਮੈਂਸ਼ਨਸ ਫਾਈਂਡ ਆਊਟ ਕਰਨੀਆਂ। ਸੋ ਕਿੱਥੋਂ ਕਰ ਸਕਦੇ ਹਾਂ, ਟਾਓ ਇਜ਼ ਇਕੁਅਲਸ ਟੂ mb sin ਥੀਟਾ। ਸੋ ਬੀ ਦੀ ਵੈਲਿਊ ਕਿਹਦੀ ਇਕੁਅਲ ਆਏਗੀ, ਟਾਓ ਡਿਵਾਈਡਡ ਬਾਈ m sin ਥੀਟਾ। ਹੁਣ ਟਾਓ ਦਾ ਡਿਮੈਂਸ਼ਨ ਫਾਰਮੂਲਾ ml² t-2 ਔਰ m इज़ अ डाइपोल मोमेंट, मैग्नेटिक डाइपोल मोमेंट दैट इज़ al²। ਹੁਣ l² ਉੱਪਰ ਜਾਏਗਾ ਤਾਂ l² ਦੇ ਨਾਲ l² ਜਿਹੜਾ ਆ ਕੈਂਸਲ ਆਊਟ ਹੋ ਜਾਏਗਾ। ਸੋ l 0 ਹੋ ਜਾਏਗਾ। ਸੋ ਆ ਗਿਆ m ਦੀ ਪਾਵਰ 1 l 0 t-2। ਇਹ ਜਦੋਂ ਉੱਪਰ ਜਾਏਗਾ ਤਾਂ ਬੱਚੇ -1 ਬਣ ਜਾਏਗਾ। ਕਲੀਅਰ ਹੋ ਗਿਆ। ਸੋ ਆਪਸ਼ਨ ਨੰਬਰ ਸਾਡੀ ਸੀ ਜਿਹੜੀ ਆ ਉਹ ਕਰੈਕਟ ਆਂਸਰ ਹੈ। ਨੈਕਸਟ ਹੈ SI ਯੂਨਿਟ ਆਫ ਮੈਗਨੈਟਿਕ ਫੀਲਡ ਇਜ਼। ਮੈਗਨੈਟਿਕ ਫੀਲਡ ਦੇ SI ਯੂਨਿਟਸ ਕੀ ਆ ਤੁਹਾਡੇ, ਟੈਸਲਾ। ਕੁਐਸਚਨ ਨੰਬਰ 12 ਇਜ਼ ਦ ਰੇਡੀਅਸ ਆਫ ਅ ਸਰਕੂਲਰ ਕੋਇਲ ਇਜ਼ ਹਾਫਡ। ਸਭ ਤੋਂ ਪਹਿਲਾਂ ਤਾਂ ਬੱਚੇ ਅਸੀਂ ਫਾਰਮੂਲਾ ਲਿਖ ਲੈਂਦੇ ਹਾਂ, ਮੈਗਨੈਟਿਕ ਫੀਲਡ ਇੰਟੈਂਸਿਟੀ ਡਿਊ ਟੂ ਅ ਕਰੰਟ ਕੈਰਿੰਗ ਕੋਇਲ ਐਟ ਦ ਸੈਂਟਰ ਵਾਲਾ। ਸੋ ਬੀ ਕਿਹਦੇ ਇਕੁਅਲ ਹੁੰਦਾ ਆ, μ0/4 πI/r। ਸੋ ਬੀ ਇਜ਼ ਇਨਵਰਸਲੀ ਪ੍ਰੋਪੋਰਸ਼ਨਲ ਟੂ 1/r। ਅਗਰ ਕਹਿੰਦੇ ਰੇਡੀਅਸ ਨੂੰ ਹਾਫ ਕਰ ਦਿੱਤਾ, ਰੇਡੀਅਸ ਨੂੰ ਅਗਰ ਹਾਫ ਕਰ ਦਿੱਤਾ ਤਾਂ ਤੁਹਾਡੀ ਮੈਗਨੈਟਿਕ ਫੀਲਡ ਜਿਹੜੀ ਹੈ ਇਨਵਰਸਲੀ ਪ੍ਰੋਪੋਰਸ਼ਨਲ ਆ। ਇਹਦਾ ਮਤਲਬ ਉਹ ਕੀ ਹੋ ਜਾਏਗੀ, ਡਬਲ। ਸੋ ਡਬਲ ਹੋ ਜਾਏਗੀ। 13th ਕੁਐਸਚਨ ਦੇਖੋ, ਫॉर ਅ ਪੁਆਇੰਟ ਔਨ ਅ ਐਕਸੀਅਲ ਆਫ ਅ ਸਰਕੂਲਰ ਕੋਇਲ ਕੈਰਿੰਗ ਕਰੰਟ ਮੈਗਨੈਟਿਕ ਫੀਲਡ ਐਟ ਦ ਸੈਂਟਰ। ਹੁਣ ਤੁਹਾਡੀ ਬੱਚੇ ਕਰੰਟ ਕੈਰਿੰਗ ਸਰਕੂਲਰ ਕੋਇਲ ਆ, ਉਹਦੀ ਆਪਾਂ ਐਕਸੀਅਲ ਲਾਈਨ ਲੈ ਲਈ। ਕਹਿੰਦੇ ਸੈਂਟਰ ਦੇ ਉੱਪਰ ਜਿਹੜੀ ਮੈਗਨੈਟਿਕ ਫੀਲਡ ਆ ਉਹ ਕਿੰਨੀ ਹੋਏਗੀ, ਦੈਟ ਇਜ਼ ਮੈਕਸੀਮਮ। ਸੋ ਕਿਉਂਕਿ ਉੱਥੇ ਹਰ ਪੁਆਇੰਟ ਦੀ ਮੈਗਨੈਟਿਕ ਫੀਲਡ ਲੱਗ ਰਹੀ ਹੈ ਤਾਂ ਸੈਂਟਰ ਵਿੱਚ ਜਿਹੜੀ ਆਹ ਵਾਲੀ ਕੋਇਲ ਹੈ ਤੇ ਸੈਂਟਰ ਵਿੱਚ ਮੈਗਨੈਟਿਕ ਫੀਲਡ ਕੀ ਹੋਏਗੀ, ਮੈਕਸੀਮਮ ਹੋਏਗੀ। ਨੈਕਸਟ ਐਸਆਈ ਯੂਨਿਟ ਆਫ ਮੈਗਨੈਟਿਕ ਫਲਕਸ ਇਜ਼ ਅ ਵੈਬਰ। ਇਹ ਤਾਂ ਸਿੱਧੇ ਆਂਸਰ ਆ ਬੱਚੇ। ਅੰਪੇਅਰ ਸਰਕੂਲਰ ਲਾਅ, ਜਿਹੜਾ ਅੰਪੇਅਰ ਸਰਕੂਲਰ ਲਾਅ ਦਾ ਫਾਰਮੂਲਾ ਕੀ ਹੁੰਦਾ ਆ, ਕਲੋਜ਼ ਇੰਟੈਗਰਲ B.dl ਇਜ਼ ਇਕੁਅਲ ਟੂ μ0I। ਸੋ ਆਪਾਂ ਆਰਟੀਕਲਸ ਬੱਚੇ ਕੰਟੀਨਿਊਸਲੀ ਕਰ ਰਹੇ ਹਾਂ। ਬੱਚੇ ਆਲਵੇਜ਼ ਯਾਦ ਰੱਖੋ, ਜਦੋਂ ਤੁਸੀਂ MCQs ਦੀ ਤਿਆਰੀ ਕਰਦੇ ਆ ਨਾ, ਆਰਟੀਕਲ ਜ਼ਰੂਰ ਦੇਖ ਕੇ ਜਾਓ, ਕਿਉਂਕਿ ਆਰਟੀਕਲ ਦੀ ਸਟਾਰਟਿੰਗ MCQs ਦੇ ਵਿੱਚ ਪੁੱਛਿਆ ਜਾ ਸਕਦਾ ਹੈ, ਕੋਈ ਮਿਡਲ ਦੇ ਵਿੱਚ ਕੁਝ ਪੁੱਛਿਆ ਜਾ ਸਕਦਾ ਜਾਂ ਉਹਦਾ ਰਿਜ਼ਲਟ ਪੁੱਛਿਆ ਜਾ ਸਕਦਾ। ਸੋ ਡੈਰੀਵੇਸ਼ਨ ਚਾਹੇ ਤੁਸੀਂ ਲਰਨ ਨਾ ਕਰੋ, ਬਟ ਡੈਰੀਵੇਸ਼ਨ ਨੂੰ ਚੰਗੇ ਤਰੀਕੇ ਨਾਲ ਦੇਖ ਕੇ ਜ਼ਰੂਰ ਜਾਓ। ਨੈਕਸਟ ਆ ਜਾਓ 16th ਕੁਐਸਚਨ, 2 ਵਾਇਰਸ ਕੈਰਿੰਗ ਕਰੰਟ ਇਨ ਅ ਆਪੋਜ਼ਿਟ ਡਾਇਰੈਕਸ਼ਨ। ਹੁਣ ਸਾਡੇ ਕੋਲ 2 ਵਾਇਰਸ ਆ, ਇੱਧਰ ਇਹਦੀ ਅਪਵਰਡ ਡਾਇਰੈਕਸ਼ਨ 'ਚ ਕਰੰਟ ਜਾ ਰਿਹਾ ਔਰ ਇਹਦੇ ਡਾਊਨਵਰਡ। ਅਗਰ ਕਹਿੰਦੇ 2 ਵਾਇਰਸ ਆ ਉਹ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਜਾ ਰਿਹਾ, ਦੈਨ ਦੇ ਵਿਲ, ਤਾਂ ਉਹ ਇੱਕ ਦੂਸਰੇ ਨੂੰ ਰਿਪੈਲ ਕਰਨਗੇ। ਸੋ ਬੋਥ ਰਿਪੈਲ ਈਚ ਅਦਰ। ਸੋ ਇੱਕ ਦੂਸਰੇ ਨੂੰ ਰਿਪੈਲ ਕਰਨਗੇ। ਨੈਕਸਟ ਕੁਐਸਚਨ ਤੇ ਚੱਲਦੇ ਹਾਂ 17th ਕੁਐਸਚਨ, ਵੈਨ ਅ ਸਟੇਸ਼ਨਰੀ ਚਾਰਜ ਐਂਟਰਸ ਦਾ ਮੈਗਨੈਟਿਕ ਫੀਲਡ। ਬੱਚੇ ਸਟੇਸ਼ਨਰੀ ਚਾਰਜ ਹੁੰਦਾ ਆ ਜਿਹੜਾ ਕਿ ਕੋਈ ਰੈਸਟ ਦੇ ਉੱਪਰ ਚਾਰਜ ਪਿਆ, ਅਸੀਂ ਉਹਨੂੰ ਮੈਗਨੈਟਿਕ ਫੀਲਡ ਦੇ ਅੰਦਰ ਰੱਖ ਦਿੱਤਾ ਤਾਂ ਉਹ ਫੋਰਸ ਕਿੱਦਾਂ ਦਾ ਐਕਸਪੀਰੀਅੰਸ ਕਰੇਗਾ, ਤਾਂ ਕੋਈ ਵੀ ਫੋਰਸ ਐਕਸਪੀਰੀਅੰਸ ਨਹੀਂ ਕਰੇਗਾ ਅਗਰ ਉਹ ਸਟੇਸ਼ਨਰੀ ਆ, ਇੱਕ ਪੁਆਇੰਟ 'ਤੇ ਰੱਖਿਆ ਹੋਏਗਾ ਜਦੋਂ ਤੱਕ ਉਹ ਮੂਵ ਨਹੀਂ ਕਰਦਾ। ਠੀਕ ਹੈ, ਨੈਕਸਟ ਆ ਜਾਓ, ਵਟ ਇਜ਼ ਦ SI ਯੂਨਿਟ ਆਫ ਪਰਮੇਬਿਲਿਟੀ। ਸੋ ਪਰਮੇਬਿਲਿਟੀ ਦਾ ਵੈਬਰ ਪਰ ਮੀਟਰ ਪਰ ਅੰਪੇਅਰ। ਨੈਕਸਟ ਹੈ SI ਯੂਨਿਟ ਆਫ ਐਬਸੋਲੂਟ ਪਰਮੇਬਿਲਿਟੀ ਆਫ ਅ ਫ੍ਰੀ ਸਪੇਸ। ਸੋ ਫ੍ਰੀ ਸਪੇਸ ਕਿੰਨਾ ਆ, 4 π × 10⁻⁻7 ਟੈਸਲਾ ਪਰ ਅੰਪੇਅਰ ਮੀਟਰ। ਸੋ ਬੱਚੇ SI ਯੂਨਿਟ ਆਫ ਪਰਮੇਬਿਲਿਟੀ ਸੀ। The atom or a molecule of a substance cannot behave like a magnetic dipole। ਕਹਿੰਦੇ ਇੱਕ ਜਿਹੜਾ ਡਾਈਪੋਲ ਆ, ਇੱਕ ਐਟਮ ਜਾਂ ਫਿਰ ਇੱਕ ਮੋਲੀਕਿਊਲ ਆ, ਉਹ ਕਦੇ ਵੀ ਕਿਸੇ ਵੀ ਸਬਸਟਾਂਸ ਕੈਨ ਨਾਟ ਬਿਹੇਵ ਲਾਈਕ ਅ ਮੈਗਨੈਟਿਕ ਡਾਈਪੋਲ। ਉਹ ਮੈਗਨੈਟਿਕ ਡਾਈਪੋਲ ਦੀ ਤਰ੍ਹਾਂ ਕਦੇ ਵੀ ਬਿਹੇਵ ਨਹੀਂ ਕਰ ਸਕਦਾ। ਜਦ ਕਿ ਬੱਚੇ ਅਸੀਂ ਇੱਕ ਆਰਟੀਕਲ ਕੀਤਾ ਸੀ 3rd ਯੂਨਿਟ ਦੇ ਵਿੱਚ, ਜਿਹਦੇ ਵਿੱਚ ਅਸੀਂ ਕੀਤਾ ਆ ਜਿਹੜਾ ਐਟਮ ਆ ਇਜ਼ ਬਿਹੇਵ ਲਾਈਕ ਐਜ਼ ਅ ਮੈਗਨੈਟਿਕ ਡਾਈਪੋਲ। ਅਸੀਂ ਪੂਰਾ ਆਰਟੀਕਲ ਕੀਤਾ ਹੋਇਆ, ਸੋ ਪ੍ਰੂਫ ਵੀ ਕੀਤਾ ਹੋਇਆ। ਇਹਦਾ ਮਤਲਬ ਐਟਮ ਔਰ ਮੋਲੀਕਿਊਲ ਇੱਕ ਡਾਈਪੋਲ ਦੀ ਤਰ੍ਹਾਂ ਬਿਹੇਵ ਕਰ ਸਕਦਾ, ਜਦ ਕਿ ਉਹਨਾਂ ਨੇ ਕਿਹਾ ਨਹੀਂ ਕਰ ਸਕਦਾ। ਇਹਦਾ ਮਤਲਬ ਇਹ ਸਟੇਟਮੈਂਟ ਗਲਤ ਆ, ਸੋ ਫਾਲਸ ਸਟੇਟਮੈਂਟ ਆ। ਨੈਕਸਟ ਆ ਜਾਓ, ਵੈਨ ਅ ਚਾਰਜ ਪਾਰਟੀਕਲ ਮੂਵਸ ਪਰਪੈਂਡੀਕੂਲਰ ਟੂ ਦ ਮੈਗਨੈਟਿਕ ਫੀਲਡ। ਅਗਰ ਕੋਈ ਚਾਰਜ ਪਾਰਟੀਕਲ ਮੈਗਨੈਟਿਕ ਫੀਲਡ ਦੇ ਪਰਪੈਂਡੀਕੂਲਰਲੀ ਮੂਵ ਕਰ ਰਿਹਾ, ਇਹਦਾ ਮਤਲਬ ਕੀ ਆ, ਨੰਬਰ 1 ਸਪੀਡ ਆਫ ਦ ਪਾਰਟੀਕਲ ਇਜ਼ ਚੇਂਜ। ਸਪੀਡ ਕਹਿੰਦੇ ਉਹਦੀ ਚੇਂਜ ਹੋ ਜਾਏਗੀ, ਸਪੀਡ ਆਫ ਦ ਪਾਰਟੀਕਲ ਰਿਮੇਨਸ ਅਨਚੇਂਜ। ਸੋ ਸਪੀਡ ਨੂੰ ਕੋਈ ਫਰਕ ਨਹੀਂ ਪਏਗਾ ਜਦੋਂ ਉਹ ਪਰਪੈਂਡੀਕੂਲਰਲੀ ਮੂਵ ਕਰੇਗਾ। ਡਾਇਰੈਕਸ਼ਨ ਆਫ ਪਾਰਟੀਕਲਸ ਰਿਮੇਨਸ ਅਨਚੇਂਜ, ਐਕਸਲਰੇਸ਼ਨ ਆਫ ਦ ਪਾਰਟੀਕਲ ਰਿਮੇਨਸ ਅਨਚੇਂਜ। ਸੋ ਬੇਸਿਕ ਜਿਹੜਾ ਆ ਸਪੀਡ ਤੋਂ ਸਟਾਰਟ ਹੁੰਦਾ, ਸੋ ਆਪਾਂ ਸਪੀਡ 'ਤੇ ਟਿਕ ਲਗਾਤਾ। ਨੈਕਸਟ ਆ ਜਾਓ, an electron is not deflected in a passing through a certain region of space
ਕਹਿੰਦੇ ਕੋਈ ਵੀ ਇਲੈਕਟ੍ਰੋਨ ਆ ਉਹ ਕਿਸੇ ਪਰਟੀਕੂਲਰ ਸਪੇਸ ਦੇ ਵਿੱਚ ਜਿਹੜਾ ਡਿਫਲੈਕਟ ਨਹੀਂ ਹੋ ਰਿਹਾ, ਕੈਨ ਵੀ ਬੀ ਸ਼ੋਰ that there is a no magnetic field in the region। ਕਹਿੰਦੇ ਕੀ ਆਪਾਂ ਸ਼ੋਰ ਹਾਂ ਕਿ ਉੱਥੇ ਮੈਗਨੈਟਿਕ ਫੀਲਡ ਨਹੀਂ ਹੋਏਗਾ? ਤਾਂ ਅਸੀਂ ਨਹੀਂ ਸ਼ੋਰ, ਹੋ ਨਹੀਂ ਬੱਚੇ ਹੋ ਸਕਦਾ ਕਿ ਤੁਹਾਡਾ ਯੂਨੀਫਾਰਮ ਫੀਲਡ ਹੋਵੇ, ਜਿਹੜੇ ਇਲੈਕਟ੍ਰੋਨ ਆ ਬਿਲਕੁਲ ਸਮੂਥਲੀ ਮੂਵ ਕਰਨ ਲੱਗ ਜਾਣ, ਇੱਦਾਂ ਹੋ ਸਕਦਾ। ਸੋ ਅਸੀਂ ਸ਼ੋਰ ਨਹੀਂ ਹੈਗੇ, ਸੋ ਨੋ ਇਜ਼ ਦਾ ਰਾਈਟ ਆਨਸਰ। ਨੈਕਸਟ ਆ the path of electron in an uniform magnetic field। ਹੁਣ ਕੋਈ ਯੂਨੀਫਾਰਮ ਮੈਗਨੈਟਿਕ ਫੀਲਡ ਇਸ ਤਰੀਕੇ ਦੀ ਆ ਔਰ ਇਹਦੇ ਵਿੱਚ ਇੱਕ ਇਲੈਕਟ੍ਰੋਨ ਜਿਹੜਾ ਉਹਦਾ ਪਾਥ ਆ, the path of an electron in a uniform electric field may be। ਸੋ ਉਹ ਕਿੱਦਾਂ ਦਾ ਹੋ ਸਕਦਾ ਆ? ਜਾਂ ਤਾਂ ਬੱਚੇ ਉਹ ਸਰਕੂਲਰ ਹੋ ਸਕਦਾ, ਸਰਕਲ ਦੇ ਵਿੱਚ ਘੁੰਮ ਸਕਦਾ, ਜਾਂ ਫਿਰ ਹੈਲੀਕਲ ਮਤਲਬ ਇਸ ਤਰੀਕੇ ਦਾ। ਤੁਸੀਂ ਸਾਈਕਲੋਟਰੋਨ ਵਾਲਾ ਬੱਚੇ ਆਰਟੀਕਲ ਕੀਤਾ ਹੋਣਾ, ਇੱਕ ਐਕਸ ਐਕਸਿਸ ਆ, ਵਾਈ ਐਕਸਿਸ ਆ, ਜਿਹੜਾ ਇੱਥੇ ਰੈਸਟ 'ਤੇ ਪਿਆ ਹੋਇਆ ਚਾਰਜ ਆ, ਜਦੋਂ ਉਹ ਮੂਵ ਕਰਨਾ ਸਟਾਰਟ ਕਰਦਾ ਤਾਂ ਉਹ ਹੈਲੀਕਲ ਪਾਥ ਮੂਵ ਕਰਦਾ। ਠੀਕ ਹੈ, ਇਹਦਾ ਮਤਲਬ ਉਹ ਸਰਕੂਲਰ ਵੀ ਹੋ ਸਕਦਾ ਔਰ ਹੈਲੀਕਲ ਵੀ ਹੋ ਸਕਦਾ। ਸੋ ਆਪਸ਼ਨ ਨੰਬਰ ਡੀ ਇਜ਼ ਅ ਰਾਈਟ ਆਨਸਰ। ਨੈਕਸਟ ਆ ਜਾਓ, ਐਨ ਇਲੈਕਟ੍ਰੋਨ ਚਾਰਜ E moves with a constant velocity V parallel to the lines of force of uniform magnetic field B, then the force experienced by the charge। ਜਿਹੜਾ experienced by charge ਕਿੰਨਾ ਹੋਏਗਾ, ਫੋਰਸ ਕਿੰਨਾ ਹੋਏਗਾ? ਤਾਂ ਫੋਰਸ ਬੱਚੇ ਤੁਹਾਡਾ ਜਿਹੜਾ ਆ 0 ਹੋਏਗਾ। ਸੋ ਇੱਥੇ ਆਨਸਰ ਲਿਖ ਦਿਓ 0। ਕੁਐਸਚਨ ਨੰਬਰ 25 ਦੇਖੋ, ਅ ਪ੍ਰੋਟੋਨ ਹੈਵਿੰਗ ਚਾਰਜ E, ਇੱਕ ਪ੍ਰੋਟੋਨ ਆ ਜਿਹਦਾ ਚਾਰਜ E ਆ, ਐਂਟਰਸ ਇਨ ਅ ਮੈਗਨੈਟਿਕ ਫੀਲਡ B with a constant velocity V in a direction making an angle theta with the direction of force, the direction of field। the force on a proton is, ਤਾਂ force ਕਿੰਨਾ ਹੋਏਗਾ? ਸੋ force ਬੱਚੇ ਸਾਨੂੰ ਪਤਾ ਆ, force ਦਾ ਫਾਰਮੂਲਾ ਕੀ ਹੁੰਦਾ ਆ? F is equals to QVB sin theta। ਹੁਣ ਇੱਥੇ ਅਸੀਂ ਚਾਰਜ ਕਿਹੜਾ ਲੈ ਰਹੇ ਹਾਂ? E। ਸੋ ਇੱਥੇ ਲਿਖ ਦਿੱਤਾ E। ਸੋ ਆਨਸਰ ਆ ਗਿਆ EBV, ਇਹਨਾਂ ਨੇ BV ਇੱਦਾਂ ਲਿਖਿਆ ਹੋਇਆ, ਸੋ ਆਨਸਰ ਆ ਗਿਆ BEV sin theta। so this is the force। next ਆ ਜਾਓ, a current carrying solenoid is, ਜਿਹੜਾ current carrying solenoid ਹੁੰਦਾ ਆ ਉਹ closely bound helical loop ਹੁੰਦੀ ਆ। so D option is the right answer। next ਆ ਜਾਓ, magnetic field well inside the solenoid ਬੱਚੇ ਮੈਗਨੈਟਿਕ ਫੀਲਡ ਕਿੰਨੀ ਹੁੰਦੀ ਆ? μ0 Ni। ਅਸੀਂ ਪੂਰਾ ਆਰਟੀਕਲ ਜਿਹੜਾ ਸੋਲਵ ਕੀਤਾ ਹੋਇਆ ਸੋਲੀਨਾਈਡ ਵਾਲਾ, ਟਰੋਇਡਲ ਸੋਲੀਨਾਈਡ ਵਾਲਾ, ਸਾਡਾ ਬੱਚੇ ਫਾਈਨਲ ਰਿਜ਼ਲਟ ਆਇਆ ਸੀ B is equals to μ0 Ni। then the force is maximum। ਫੋਰਸ ਕਹਿੰਦੇ ਮੈਕਸੀਮਮ ਹੁੰਦਾ ਆ when the charge moves, ਜਦੋਂ ਇੱਕ ਚਾਰਜ ਮੂਵ ਕਰਦਾ ਆ ਡੈਸ਼ ਟੂ ਦ ਡਾਇਰੈਕਸ਼ਨ ਆਫ ਮੈਗਨੈਟਿਕ ਫੀਲਡ, ਜਦੋਂ ਉਹ ਪਰਪੈਂਡੀਕੂਲਰਲੀ ਮੂਵ ਕਰਦਾ। ਅਗਰ ਪੈਰਲਲ ਮੂਵ ਕਰਦਾ ਤਾਂ ਬੱਚੇ ਮਿਨੀਮਮ ਹੁੰਦਾ ਆ, ਪਰਪੈਂਡੀਕੂਲਰ ਹੁੰਦਾ ਤਾਂ ਮੈਕਸੀਮਮ ਹੁੰਦਾ। ਉਹਨਾਂ ਨੇ ਮੈਕਸੀਮਮ ਪੁੱਛਿਆ ਤਾਂ ਪਰਪੈਂਡੀਕੂਲਰਲੀ ਮੂਵ ਕਰਦਾ। ਨੈਕਸਟ ਆ ਜਾਓ, ਅ ਚਾਰਜ moves inside a magnetic field in a transverse direction follows which path। ਤਾਂ ਉਹ ਕਿਹੜਾ ਪਾਥ ਫੋਲੋ ਕਰਦਾ? ਟਰਾਂਸਵਰਜ਼ਲ ਹੁੰਦਾ ਬੱਚੇ, ਇੱਕ ਪੁਆਇੰਟ ਤੇ ਟੈਂਜੈਂਟ ਬਣਨਾ। ਇਨਸਾਈਡ ਮੈਗਨੈਟਿਕ ਫੀਲਡ ਮਤਲਬ ਕਿ ਉਹ ਕੁਝ ਇਸ ਤਰੀਕੇ ਦਾ ਜਿਹੜਾ ਪਾਥ ਆ ਉਹ ਮੂਵ ਕਰੇਗਾ। ਸੋ ਇਹ ਕਿਹੜਾ ਪਾਥ ਆ? ਜਾਂ ਤਾਂ ਹੈਲੀਕਲ ਹੋਏਗਾ ਜਾਂ ਫਿਰ ਸਰਕੂਲਰ ਹੋਏਗਾ। ਸੋ ਅਸੀਂ ਆਪਸ਼ਨ ਨੰਬਰ A ਤੇ ਟਿਕ ਲਗਾਤੀ, ਸਰਕੂਲਰ। ਨੈਕਸਟ ਕੁਐਸਚਨ, the force on a charge due to a magnetic field produce the necessary centripetal force। so B option is a necessary centripetal force। ਬੱਚੇ ਆ ਜਿਹੜੇ ਕੁਐਸਚਨਸ ਆ 30 ਨੰਬਰ ਵਾਲੇ ਕੁਐਸਚਨ, ਇਹ ਤਾਂ ਡਾਇਰੈਕਟ ਲਾਈਨ ਪੜ੍ਹੋ ਤਾਂ ਡਾਇਰੈਕਟ, ਜੇ ਤੁਸੀਂ ਤੁਹਾਡੇ ਕਨਸੈਪਟ ਕਲੀਅਰ ਆ, ਤੁਸੀਂ ਜਿਹੜੇ ਚੈਪਟਰ ਆ ਬਹੁਤ ਕਲੀਅਰਲੀ ਪੜ੍ਹਿਆ ਹੋਇਆ, ਤਾਂ ਜਿੱਦਾਂ ਹੁਣ ਮੈਂ ਤੁਹਾਨੂੰ ਆਨਸਰ ਦੱਸਿਆ ਕਿ ਸੈਂਟਰੀਪੀਟਲ ਫੋਰਸ ਲੱਗ ਰਹੀ ਹੈ, ਤਾਂ ਇੱਦਾਂ ਹੀ ਤੁਹਾਡੀ ਜ਼ੁਬਾਨ ਦੇ ਉੱਪਰ ਆਨਸਰਸ ਆਉਣਗੇ ਕਿ ਸੈਂਟਰੀਪੀਟਲ ਫੋਰਸ ਆ। ਤੁਹਾਨੂੰ ਆਪਸ਼ਨਸ ਪੜ੍ਹਨ ਦੀ ਵੀ ਜ਼ਰੂਰਤ ਨਹੀਂ ਹੋਏਗੀ। ਸੋ ਟਰਾਈ ਕਰੋ, ਜਿਹੜਾ ਬੱਚੇ ਚੈਪਟਰ ਆ, ਚੈਪਟਰ ਦੇ ਫਰੰਟ ਦੇ ਉੱਤੇ ਕੁਛ ਇੰਪੋਰਟੈਂਟ ਟਰਮਸ ਦਿੱਤੀਆਂ ਹੁੰਦੀਆਂ ਉਹ ਲਰਨ ਕਰੋ। ਜਿੱਦਾਂ ਹੀ ਤੁਹਾਡੀ ਬੁੱਕ ਕੰਪਲੀਟ ਹੁੰਦੀ ਆ, ਲਾਸਟ ਦੇ ਵਿੱਚ ਇੰਪੋਰਟੈਂਟ ਰਿਵਿਊਜ਼ ਦਿੱਤੇ ਹੁੰਦੇ ਆ, ਤੁਸੀਂ ਉਹ ਜ਼ਰੂਰ ਲਰਨ ਕਰਕੇ ਜਾਓ ਤਾਂ ਕਿ ਤੁਹਾਡੇ ਇੱਦਾਂ ਦੇ ਕਨਸੈਪਟ, ਜਿਹੜੇ ਇੱਦਾਂ ਦੇ ਕੁਐਸਚਨ MCQs ਦੇ ਵਿੱਚ ਆਉਣ ਤਾਂ ਤੁਹਾਡੇ ਨਾਲ ਲੱਗਦੇ ਹੀ ਸੋਲਵ ਹੋ ਜਾਣ। ਸੋ ਨੈਕਸਟ ਕੁਐਸਚਨ 'ਤੇ ਚੱਲਦੇ ਹਾਂ। ਇਫ ਅ ਕਰੰਟ ਇਜ਼ ਪਾਸਿੰਗ ਥਰੂ ਅ ਸਪਰਿੰਗ, ਅਗਰ ਇੱਕ ਕਰੰਟ ਕਿਸੇ ਸਪਰਿੰਗ ਦੇ ਵਿੱਚੋਂ ਪਾਸ ਹੁੰਦਾ, ਦੈਨ ਸਪਰਿੰਗ ਵਿਲ, ਤਾਂ ਸਪਰਿੰਗ ਕੀ ਹੋ ਜਾਏਗਾ? ਐਕਸਟੈਂਟ ਮਤਲਬ ਕਿ ਉਹ ਫੈਲ ਜਾਏਗਾ, ਕੰਪਰੈਸ ਮਤਲਬ ਕਿ ਉਹ ਸੁੰਗੜ ਜਾਏਗਾ, ਰਿਮੇਨਸ ਸੇਮ ਉੱਦਾਂ ਦਾ ਹੀ ਰਹੇਗਾ, ਮੈਗਨੈਟਿਕ ਇੰਡਕਸ਼ਨ, ਉੱਥੇ ਮੈਗਨੈਟਿਕ ਇੰਡਕਸ਼ਨ ਪ੍ਰੋਡਿਊਸ ਹੋ ਜਾਏਗੀ। ਹੁਣ ਬੱਚੇ ਸਪਰਿੰਗ ਦੇ ਵਿੱਚ ਤੁਸੀਂ ਸਪਰਿੰਗ ਦੇਖਿਆ ਹੋਣਾ ਇੱਦਾਂ ਦਾ ਆ, ਇਹਦਾ ਮਤਲਬ ਬਾਈ ਚਾਂਸ ਦੋ ਸਪਰਿੰਗ ਦੇ ਵਿਚਕਾਰ ਮਾੜਾ ਜਿਹਾ ਵੀ ਗੈਪ ਹੋਏਗਾ, ਜਿੱਦਾਂ ਹੀ ਅਸੀਂ ਉਹਦੇ ਵਿੱਚੋਂ ਕਰੰਟ ਪਾਸ ਕਰਾਂਗੇ ਤਾਂ ਸਾਰੀ ਜਿਹੜੀ ਲੂਪਸ ਆ ਇੱਕ ਦੂਸਰੇ ਦੇ ਬਿਲਕੁਲ ਨਾਲ ਆ ਕੇ ਚਿਪਕ ਜਾਣਗੀਆਂ, ਤਾਂ ਕੰਪਰੈਸ ਹੋ ਜਾਏਗਾ। ਵੈਨ ਚਾਰਜ
एंटर्स द फील्ड इट फॉलोज विच पाथ। अगर एक चार्ज कहते एक मैगनैटिक फील्ड दे विच मूव करता है एक्स एक्सिस से मूव करता तो हेलीकल पाथ मूव करता। ठीक है, सो ऑप्शन नंबर बी इज़ द राइट आंसर। साइक्लोट्रॉन कैन एक्सलरेट पॉजिटिवली हैवी चार्ज पार्टिकल। सो पॉजिटिवली हैवी चार्ज पार्टिकल इत्थे किते भी नहीं लिखिया, बट सानू पता है ਜਿਹੜੇ हैवी चार्ज पार्टिकल होंगे वो एल्फा पार्टिकल, ये हैवी चार्ज पार्टिकल है। सो असी ऑप्शन नंबर बी लिख दी हैवी चार्ज पार्टिकल। नैक्सट है एंगुलर फ्रिक्वेंसी ऑफ अ साइक्लोट्रॉन इज इंडिपेंडेंट ऑफ स्पीड। सो स्पीड ते डिपेंड नहीं करती फ्रिक्वेंसी। सो फ्रिक्वेंसी बच्चे कि इक्वल होंगी 1 ओवर टाइम पीरियड, और टाइम पीरियड का फॉर्मूला की होंदा आ, सो दैट इज क्यू पाई एम 2 पाई एम डिवाइडेड बाई क्यू बी, 2 पाई एम डिवाइडेड बाई क्यू बी। ठीक है जी, सो ये थोड़ा फॉर्मूला आ। सो इत्थों असी पता कर सकते हैं कि इत्थे किते भी वेलोसिटी नहीं है, इसका मतलब वेलोसिटी ते डिपेंड नहीं करता, मास ते भी डिपेंड करता, मैगनैटिक फील्ड ते भी और चार्ज ते भी। सो स्पीड ते डिपेंड नहीं करता। नैक्सट आ द मैक्सिमम काइनेटिक एनर्जी ऑफ पॉजिटिव आयन इन अ साइक्लोट्रॉन। साइक्लोट्रॉन के अंदर बच्चे फॉर्मूला की होंदा क्यू स्केयर बी स्केयर आर स्केयर डिवाइडेड बाई 2m। सो बच्चे मैनू ये ਜਿਹੜੇ ਫਾਰਮੂਲੇਜ਼ ਆ ਅੱਛੇ ਤਰੀਕੇ ਨਾਲ ਲਰਨ ਆ, ਇਸ ਕਰਕੇ ਮੈਂ ਡਾਇਰੈਕਟ ਆਨਸਰ ਦੱਸ ਰਹੀ ਹਾਂ ਕਿ ਇੰਨਾ ਆ। ਸੋ ਇੱਦਾਂ ਦੇ ਫਾਰਮੂਲੇਜ਼ ਬੱਚੇ ਸਾਈਕਲੋਟਰੋਨ ਦੇ ਫਾਰਮੂਲੇਜ਼ ਤੁਸੀਂ ਚੰਗੀ ਤਰੀਕੇ ਨਾਲ ਲਰਨ ਕਰਨੇ ਆ। ਅਗਰ ਤੁਹਾਨੂੰ ਇਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਡਿਫਿਕਲਟੀ ਆਉਂਦੀ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇ ਦੇਣਾ। ਇਹਦੇ ਉੱਤੇ ਤੁਹਾਨੂੰ ਸ਼ਾਰਟ ਟ੍ਰਿਕ ਜਾਂ ਕੋਈ ਵੀਡੀਓ ਜਿਹੜੀ ਆ ਮਿਲ ਜੇਗੀ ਕਿ ਤੁਹਾਨੂੰ ਸ਼ਾਰਟ ਟ੍ਰਿਕ ਦੇ ਨਾਲ ਦੱਸ ਦੂੰਗੀ ਕਿ ਕਿੱਦਾਂ ਲਰਨ ਕਰਨਾ ਆ। ਸਾਈਕਲੋਟਰੋਨ ਕੈਨ ਬੀ ਯੂਜ਼ਡ ਇਨ। ਸਾਈਕਲੋਟਰੋਨ ਕਿੱਥੇ ਯੂਜ਼ ਕੀਤਾ ਜਾਂਦਾ ਬੱਚੇ? ਸਾਈਕਲੋਟਰੋਨ ਦੇ ਵਿੱਚ ਇੱਕ ਚਾਰਜ ਪਾਰਟੀਕਲ ਨੂੰ ਹਾਈਲੀ ਐਕਸਲਰੇਟ ਕੀਤਾ ਜਾਂਦਾ ਤਾਂ ਕਿ ਅਸੀਂ ਕਿਸੇ ਟਾਰਗੇਟ 'ਤੇ ਲਿਜਾ ਕੇ ਉਹਨੂੰ ਬਹੁਤ ਜ਼ੋਰ 'ਤੇ ਸਟਰਾਈਕ ਕਰੀਏ ਅਤੇ ਜਿਹੜਾ ਟਾਰਗੇਟ ਆ ਉਹ ਟੁੱਟ ਜਾਵੇ। ਇਹਦਾ ਮਤਲਬ ਕਿਸੇ ਅਸੀਂ ਕੋਈ ਐਕਸਪੈਰੀਮੈਂਟ ਕਰਨਾ ਹੋਵੇ ਫਿਜ਼ਿਕਸ ਦੇ ਅੰਦਰ ਜਿਹਦੇ ਵਿੱਚ ਅਸੀਂ ਕੋਈ ਪਲੇਟਸ ਨੂੰ ਤੋੜਨਾ ਹੋਵੇ, ਉਹਦੇ ਉੱਤੇ ਗਾਮਾ ਰੇਜ਼ ਹੋ ਗਈਆਂ ਇਹ ਉਹਨਾਂ ਨੂੰ ਤੋੜਨਾ ਹੋਵੇ, ਉਹਦੇ ਵਿੱਚ ਕੰਮ ਆਉਂਦਾ। ਕੋਈ ਟਰੀਟਮੈਂਟ ਹੋਵੇ, ਟਰੀਟਮੈਂਟ ਲਾਈਕ ਕੈਂਸਰ, ਉਹਦੇ ਵਿੱਚ ਯੂਜ਼ ਹੁੰਦਾ ਆ। ਸੋ ਛੋਟੇ ਛੋਟੇ ਜਿਹੜੇ ਆਈਸੋਟੋਨਸ ਵਗੈਰਾ ਹੁੰਦੇ ਆ ਉਹਨਾਂ ਨੂੰ ਡਿਟੈਕਟ ਕਰਨ ਦੇ ਵਿੱਚ ਜਿਹੜਾ ਉਹਨਾਂ ਨੂੰ ਤੋੜਨ ਦੇ ਵਿੱਚ ਜਿਹੜਾ ਕੰਮ ਆਉਂਦਾ। ਸੋ ਆਪਾਂ ਆਪਸ਼ਨਸ ਪੜ੍ਹ ਲੈਂਦੇ ਹਾਂ। ਪਾਰਟੀਕਲ ਥੈਰੇਪੀ ਟੂ ਟ੍ਰੀਟ ਕੈਂਸਰ, ਸੋ ਉਹਦੇ ਵਿੱਚ ਯੂਜ਼ ਕੀਤਾ ਜਾਂਦਾ ਆ। ਸੋਰਸ ਆਫ ਹਾਈ ਐਨਰਜੀ ਬੀਮ ਫॉर द ਨਿਊਕਲੀਅਰ ਫਿਜ਼ਿਕਸ ਐਕਸਪੈਰੀਮੈਂਟ, ਉਹਦੇ ਵਿੱਚ ਵੀ ਯੂਜ਼ ਕੀਤਾ ਜਾਂਦਾ। ਪ੍ਰੋਡਿਊਸ ਸ਼ਾਰਟ ਲਾਈਵਡ ਪੋਜੀਸ਼ਨ emitted isotopes for PET images, ਸੋ ਇਹਦੇ ਵਿੱਚ ਵੀ ਯੂਜ਼ ਕੀਤਾ ਜਾਂਦਾ। ਸੋ ਸਾਰਿਆਂ ਦੇ ਵਿੱਚ ਯੂਜ਼ ਕੀਤਾ ਜਾਂਦਾ। ਸੋ ਆਪਸ਼ਨ all of above। ਨੈਕਸਟ ਆ ਜਾਓ। ਸਾਈਕਲੋਟਰੋਨ ਐਕਸਲਰੇਟ ਪਾਰਟੀਕਲ ਆਫ ਮਾਸ m ਐਂਡ ਚਾਰਜ q, ਦ ਐਨਰਜੀ ਆਫ ਦ ਪਾਰਟੀਕਲ ਤਾਂ ਕਿੰਨਾ ਹੋਏਗਾ q ਸਕੇਅਰ ਡਿਵਾਈਡਡ ਬਾਈ m। ਨੈਕਸਟ ਆ ਪਾਰਟੀਕਲ ਮੂਵਸ ਇਨ ਅ ਮੈਗਨੈਟਿਕ ਫੀਲਡ ਇਨਕਰੀਜ਼ ਇਟਸ ਵੈਲੋਸਿਟੀ। ਜਿੱਦਾਂ ਹੀ ਉਹਦੀ ਵੈਲੋਸਿਟੀ ਅਸੀਂ ਇਨਕਰੀਜ਼ ਕਰਦੇ ਹਾਂ ਤਾਂ ਰੇਡੀਅਸ ਨੂੰ ਕੀ ਹੋਏਗਾ? ਜਿਹੜਾ ਰੇਡੀਅਸ ਆ ਉਹ ਇਨਕਰੀਜ਼ ਹੋ ਜਾਏਗਾ। ਸੋ ਅਸੀਂ ਫਾਰਮੂਲੇ ਨਾਲ ਸਮਝਦੇ ਹਾਂ। ਸੋ ਬੱਚੇ ਤੁਸੀਂ ਸਾਈਕਲੋਟਰੋਨ ਦੇ ਅੰਦਰ ਫਾਰਮੂਲਾ ਪੜ੍ਹਿਆ ਹੋਏਗਾ R ਇਜ਼ ਇਕੁਅਲਸ ਟੂ mv ਡਿਵਾਈਡਡ ਬਾਈ QB। ਇਹਦਾ ਮਤਲਬ R ਇਜ਼ ਡਾਇਰੈਕਟਲੀ ਪ੍ਰੋਪੋਰਸ਼ਨਲ ਟੂ ਵੈਲੋਸਿਟੀ। ਜੇ ਰੇਡੀਅਸ ਇਨਕਰੀਜ਼ ਕਰ ਰਿਹਾ ਤਾਂ ਵੈਲੋਸਿਟੀ ਇਜ਼ ਆਲਸੋ ਇਨਕਰੀਜ਼। ਠੀਕ ਹੈ ਜੀ, ਪਤਾ ਲੱਗ ਗਿਆ ਵੀ ਆਪਸ਼ਨ ਹੈ। ਨੈਕਸਟ ਆ ਜਾਓ 39 ਤੇ। ਵੈਨ ਅ ਚਾਰਜ ਪਾਰਟੀਕਲ ਐਂਟਰਸ ਇਨ ਅ ਪਰਪੈਂਡੀਕੂਲਰ यूनिफॉर्म फील्ड, अगर एक चार्ज पार्टिकल परपेंडिकुलरली किसी यूनिफॉर्म मैगनैटिक फील्ड के अंदर एंटर कर रही है, दैन इट्स काइनेटिक एनर्जी, तो वो काइनेटिक एनर्जी में कोई फर्क नहीं पेगा, इट्स रिमेन्स कॉन्सटेंट। नैक्सट आ जाओ। लॉरेंस फोर्स कैन बी कैलकुलेटेड बाय द फॉर्मूला। लॉरेंस फोर्स की होंदा बच्चे इलैक्ट्रिक फील्ड प्लस मैगनैटिक फील्ड। मैगनैटिक फील्ड Q इज इक्वल्स टू V क्रॉस B। सो आ होंदी है थोड़ी लॉरेंस फोर्स F। ਇਹਦੇ ਵਿੱਚੋਂ Q ਕਾਮਨ ਬਾਹਰ ਨਿਕਾਲ ਦਿੱਤਾ ਤਾਂ A ਆਪਸ਼ਨ ਇਜ਼ ਦਾ ਰਾਈਟ ਆਂਸਰ। ਸਾਈਕਲੋਟਰੋਨ ਕੈਨ ਬੀ ਯੂਜ਼ ਟੂ ਐਕਸਲਰੇਟ ਪੋਜ਼ਿਟਿਵਲੀ ਚਾਰਜਡ ਪਾਰਟੀਕਲਸ। ਪੋਜ਼ਿਟਿਵਲੀ ਚਾਰਜ ਪਾਰਟੀਕਲ ਮਤਲਬ ਪੋਜ਼ਿਟਿਵ ਆਇਨਸ। ਸੋ C ਆਪਸ਼ਨ ਇਜ਼ ਦਾ ਰਾਈਟ ਆਂਸਰ। ਨੈਕਸਟ ਆ ਟੂ ਫ੍ਰੀ ਪੈਰਲਲ ਵਾਇਰ ਕੈਰਿੰਗ ਕਰੰਟ ਇਨ ਦ ਆਪੋਜ਼ਿਟ ਡਾਇਰੈਕਸ਼ਨ। ਅਗਰ ਆਪੋਜ਼ਿਟ ਡਾਇਰੈਕਸ਼ਨ ਆ ਤਾਂ ਉਹ ਕੀ ਕਰਨਗੇ? ਇੱਕ ਦੂਸਰੇ ਨੂੰ ਰਿਪੈਲ ਕਰਨਗੇ। ਨੈਕਸਟ ਆ μ0 ਓਵਰ 4 ਪਾਈ ਦੀ ਜਿਹੜੀ ਵੈਲਿਊ ਆ ਵਿਚ ਇਜ਼ 10 ਰੇਜ਼ ਟੂ ਦੀ ਪਾਵਰ -7। ਸੋ 43 ਦਾ ਬੱਚੇ ਤੁਹਾਡਾ ਆਨਸਰ A ਆ ਜਾਏਗਾ। ਨੈਕਸਟ ਆ
टू पैरल वायर करंट कैरिंग इन अ सेम डायरैक्शन। हुण दोनों कहते सेम डायरैक्शन च जा रहे हैं तो अट्रैक्ट ईच अदर, दोनों एक दूसरे नूं अट्रैक्ट करते, पर क्यों करते आ? बिकॉज मैगनैटिक फील्ड हुंदी है ना दोनों के विचकार, ठीक है, मैगनैटिक फोर्स, सॉरी मैगनैटिक फोर्स मतलब एफ हुंदी आ, इधर एफ लगती है, इधर एफ लगती है, फोर्स की वजह नाल एक दूसरे नूं रिपैल कर सॉरी अट्रैक्ट कर दिया। नैक्सट आ जाओ, कैलकुलेट द फोर्स पर यूनिट लेंथ ऑन अ लॉन्ग स्ट्रेट वायर कैरिंग करंट 4 एम्पेयर। हुण बच्चे तुहाडे कोल करंट आ 4 एम्पेयर, दिस इज करंट ड्यू टू द पैरेलल वायर कैरिंग 6 एम्पेयर करंट, मतलब दिस इज I2 एंड दिस इज I1। डिस्टेंस बिटवीन दैम इज अ 3 सेंटीमीटर। 3 सेंटीमीटर नूं पहला बच्चे मीटर च कन्वर्ट कर लो तो दिस इज 3 × 10⁻⁻2 मीटर। डन। असी फोर्स पर यूनिट लेंथ पता करना। सो फोर्स का फॉर्मूला की हुंदा आ μ0/4 पाई I1 I2 डिवाइडेड बाय r²। वट इज़ μ0/4 पाई 10⁻⁻7। वट इज़ I1 I1 कितना 4, I2 कितना 6 और r² 3 3 9 × 10⁻⁻4। इत्थे आ गया 2, इत्थे आ गया 3। सो 4 डिवाइडेड बाय 3 थोड़ा आ जाएगा 1.6 × 10⁻⁻। बच्चे 7 विचों 4 जेडे आ माइनस कर दो, 7 चों 4 गए तो -3। सो 1 बच्चे 2 नूं जदों 3 ने किया तो 0.16। सो दिस इज़ 1.6 × 10⁻⁻4। ठीक है जी। सो -4 मतलब ऑप्शन नंबर जी ए आ, दैट इज़ द फाइनल आंसर। नैक्सट आ वायर ऑफ लेंथ L, एक वायर आ बच्चे जिहदी लेंथ L आ, कैरिंग करंट इज़ बेंड इनटू अ लूप, एक लूप दे विच असीं उहनूं बेंड कर दिता एंड प्लेसड विद इट्स प्लेन परपेंडिकुलर टू द मैगनैटिक फील्ड, इन विच ऑफ द फॉलोइंग शेप इज़ द टॉर्क एक्टिंग ऑन द लूप इज़ मैक्सीमम। कदों जिहड़ा टॉर्क आ मैक्सीमम होएगा जदों सर्कुलर लूप इस तरीके की होएगी, ठीक है, बिल्कुल सर्कल दे विच होएगी। सो ऑप्शन नंबर बी इज़ द राइट आंसर। नैक्सट आ जाओ, द करंट कैरिंग लूप इनसाइड द मैगनैटिक फील्ड रोटेट ड्यू टू, रोटेट कर रहा कि वजह ना, अगर कोई चीज़ रोटेट कर रही है तो मतलब उत्ते टॉर्क अप्लाई हो रहा, सो टॉर्क एक्टिंग ऑन द कॉइल। नैक्सट आ जाओ, द यूनिट ऑफ मैगनैटिक मूवमेंट। सो मैगनैटिक मूवमेंट के जोड़े यूनिट्स आ की होंगे आ, दिस इज़ द मोस्ट इंपॉर्टेंट एम्पेयर मीटर स्केयर। 49th क्वेश्चन ते आ जाओ, द अ करंट लूप ऑफ एरिया, बच्चे एरिया गिवन आ, करंट of carrying a current 100 ampere is held parallel to the magnetic field, B given a, what will be the torque acting on the coil। सो असी टॉर्क पता करना। सो टाउ के इक्वल हुंदा बच्चे, टाउ तुहाडे कोल हुंदा MB sin थीटा, MB sin थीटा, बट M की वैल्यू सानू पता कि IA हुंदी है, सो IAB sin थीटा, क्योंकि सानू M गिवन नहीं आ बट A और I गिवन आ। सो असी उहदी जगह ते आ टर्म्स पुट कर दित्तियां, बिकॉज वो पैरलल आ, पैरलल का मतलब है इत्थे 90 डिग्री, sin 90 = 1। सो sin 90 बच्चे इत्थे 1 आ जाऊगा तो खत्म हो गया। हुण इहदी वैल्यूज़ पुट करो, B = I की वैल्यू कितनी आ 100, A की वैल्यू 0.01 और B की वैल्यू 0.1। सो सबनों मल्टीप्लाई किया तो 0.1 न्यूटन मीटर। क्लीयर हो गया जी। सो थोड़ा 0.1 न्यूटन मीटर मतलब कि ए ऑप्शन इज़ द राइट आंसर। नैक्सट आ जाओ, टू कवर गलवैनोमीटर इंटू एन अमीटर, अगर असी गलवैनोमीटर नूं अमीटर दे विच कन्वर्ट करना आ, वैन वन इज़ कनैक्टेड विद द कॉयल। सो सानू की करना पएगा, एक लो रजिस्टेंस नूं पैरलल दे विच कनैक्ट करना पएगा, लो रजिस्टेंस वायर इन पैरलल। सो बच्चे तुहानूं शॉर्ट ट्रिक मैथड दस्सिया सीगा, जदों दस्सिया ਜਿਹੜੇ मैथ्स के स्टूडेंट उन्होंने AP सीरीज़ बारे पता होएगा कि मैथ्स दे विच एक AP सीरीज़ हुंदी आ। सो इनू लर्न कर लो AP नू। ए दा मतलब की आ अमीटर दे विच जोड़ना है, P मतलब पैरलल, ठीक है। गलवैनोमीटर नू जदों भी अमीटर विच कन्वर्ट करना आ तो उन्होंने हमेशा ही पैरलल जोड़ना पएगा, तो सी जिहड़ा ये की होना चाहिए, लो रजिस्टेंस होना चाहिए। क्लीयर हो गया। सिमिलरली वोल्टेज VS दस्सिया सी, अगर गलवैनोमीटर नू वोल्ट मीटर विच जोड़ना, वोल्ट मीटर दे नाल जोड़ना होवे तो काहदे नाल जोड़ांगे, सीरीज़ दे विच, ठीक है, तो उत्थे हाई होना चाहिए। क्लीयर हो गई इन्नी चीज़। अगे आ जाओ, टू कन्वर्ट गलवैनोमीटर टू द वोल्ट मीटर। नैक्सट क्वेश्चन सेम आ बच्चे, जो हुणे समझा के हटियां, विच वन इज़
कनैक्ट विद द कोयल दे नाल असीं की करांगे सीरीज़ दे विच जोड़ांगे तो हाई रेजिस्टेंस होना चाहिए। इहदा मतलब ऑप्शन नंबर ए इज़ द राइट आंसर। द डिफ्लैक्शन थीटा इज़ related to the electric current I in a galvanometer by the relation। सो रिलेशन बच्चे असी पूरा आर्टिकल किया सीगा गलवैनोमीटर वाला, उहदे विच फाइनली आंसर आंदा I इज़ डायरैक्टली प्रोपोर्शनल टू थीटा। सो लीनियर ग्राफ बनता। नैक्सट आ जाओ, द सेंसिटिविटी ऑफ मूविंग कॉयल गलवैनोमीटर कैन बी इनक्रीजड बाय डिक्रीजिंग। किहड़ी चीज़ नूं असीं डिक्रीज कर दांगे कि सेंसिटिविटी इनक्रीज हो जाएगी। बच्चे नंबर ऑफ टर्न्स दे नाल जे असीं इनक्रीज करांगे सेंसिटिविटी इनक्रीज हो जाती है, एरिया इनक्रीज करांगे तो सेंसिटिविटी इनक्रीज होंदी, मैगनैटिक फील्ड नाल भी। कपल पर यूनिट ट्विस्ट ऑफ द सस्पेंशन, सो ये नाल अगर इनू डिक्रीज करांगे तो आह इनक्रीज कर जाएगा। ये दोनों इनवर्सली प्रोपोर्शनल है, तो डी ऑप्शन इज़ द राइट आंसर। नैक्सट आ जाओ, अ नंबर ऑफ टर्न्स इन अ कॉयल इज़ डबल। अगर नंबर ऑफ टर्न्स नूं असीं डबल कर दिए तो मैगनैटिक फील्ड भी डबल हो जाएगी। नैक्सट आ जाओ, Bight-Savart law in a magnetism is analog to dash law of electrostatics। So Coulomb's law of electrostatics। What happen की हुंदा आ जदों if a bar magnet is cut into the two pieces transverse to its length, ਤਾਂ ਕਹਿੰਦੇ अगर ट्रांसवर्स टू इट्स लेंथ कर दी तो की होएगा। पहली गल तो ਉਹਦੇ पोल्स ਨੂੰ कोई फर्क नहीं पैंदा, ਉਹਦੀ मैगनैटिक फील्ड ਨੂੰ कोई फर्क नहीं पैंदा। की होएगा, पोल्स स्ट्रेंथ रिमेन्स सेम, बिल्कुल सही सेम रहिंदी आ। मैगनैटिक मूवमेंट इज़ रिड्यूस टू हाफ, मैगनैटिक मूवमेंट हाफ हो जाती है। मैगनैटिक मूवमेंट इज़ डबल नहीं होंदी बच्चे। ए एंड बी आर करैक्ट, सो बी ऑप्शन इज़ द राइट आंसर। सो डी ते तुसी फाइनली टिक लगा देना कि बोथ ए एंड बी। 57th क्वेश्चन देखो, मैगनैटिक डाइपोल मोमेंट इज़ अ वैक्टर क्वांटिटी डायरेक्टेड फ्रॉम साउथ टू नॉर्थ। सो ऑप्शन नंबर बी इज़ द राइट आंसर। Magnetic susceptibility of an ideal diameter, this is the most important question कि ਉਹਦੀ वैल्यू ਜਿਹੜੀ ਬੱਚੇ डायमैगनैटिक ਹੁੰਦੇ ਉਹਦੀ ਨੈਗੇਟਿਵ वैल्यू ਹੁੰਦੀ ਆ, पैरामैगनैटिक ਦੀ पॉजिटिव ਤੇ फेरोमैगनैटिक ਦੀ ਵੀ पॉजिटिव वैल्यू ਹੁੰਦੀ। दिस इज़ द मोस्ट इंपॉर्टेंट। नैक्सट आ जाओ, द डायमैगनैटिक मटीरियल इन अ मैगनैटिक फील्ड मूव्स, ਤਾਂ ਕਿੱਧਰ ਨੂੰ मूव करता आ, स्ट्रोंगर टू वीकर पार्ट वाल। सो असी लिख दिता फ्रॉम स्ट्रोंगर टू वीकर पार्ट। द फोर्स बिटवीन टू मैगनैटिक पोल्स इज़ एफ। अगर दो पोल्स के विचकारली जी फोर्स आ बच्चे वो एफ लग रही है। इफ द डिस्टेंस बिटवीन द पोल एंड द पोल स्ट्रेंथ ऑफ ईच पोल आर डबल, अगर असी उन्होंने दोनों के विचकारली जी डिस्टेंस नू डबल कर दिए दैन द फोर्स एक्सपीरियंस, द फोर्स कितना एक्सपीरियंस जोड़ा किया जाएगा। हुण बच्चे सानू फोर्स पता कि ये इक्वल होंदी आ μ0/4 पाई I1 I2 डिवाइडेड बाय आर स्केयर। हुण इहदी जगह ते असी उहदे स्ट्रेंथ लै रहे हैं M1 M2 डिवाइडेड बाय आर स्केयर। हुण एफ डैश डिवाइडेड बाय एफ करांगे तो की होएगा, μ0/4 पाई कटिया जाएगा। एफ डैश हुण साडे को कितना आएगा, M1 डैश ओवर M2 डैश डिवाइडेड बाय R2 डैश मल्टीप्लाई R2 M1 M2। सो इदा का कुछ जड़ा आ तुहाडा ओह टर्म बन जाएगी। हुण असीं इनू बच्चे कल्ला कल्ला करके लिख सकते हैं, ठीक है। जदों इनू कल्ला कल्ला करके लिखिया तो एम डैश की हो गया, हुण उन्होंने क्या आ पोल स्ट्रेंथ आर डबल। अगर इनू डबल कर दिए मतलब इत्थे भी 2m कर दिए और इत्थे भी 2m कर दिए, ठीक है। 2m कर दिता। हुण m जिहड़ा आ सारे m इकट्ठे मतलब कि इक्को ही m बना दिता, m दे नाल m कैंसल, m दे नाल m कैंसल। सिमिलरली इधर जिहड़ा उहदा बच्चे रेडियस आ वो भी डबल हो जाएगा। सो 2r बन गया, तो आह वाला r जिहड़ा आह वाली r दे नाल कैंसल हो गया। 1/2 दा बच्चे r स्केयर है, इत्थे r स्केयर इधर भी स्केयर ना स्केयर 2 2 ज़ा 4। सो 1/4 जिहड़ी तुहाडा बच गया। आह वाला 4 बच्चे उपर वाले 2 दे नाल कट्टिया गया, उपर भी 2 पे आ तो 4 ना 4 भी कट्टिया गया, तो आंसर कितना आ गया 1। इहदा मतलब f उन्ना ही होएगा जिन्ना कि f डैश होएगा। इहदा मतलब f उन्ना ही होएगा जिन्ना f डैश है। सो ऑप्शन नंबर ए इज़ द राइट आंसर। नैक्सट आ जाओ 61 ते, द लाइन ज्वाइनिंग प्लेस्ड ऑफ इक्वल डेक्लेरेशन आर कॉल्ड, उन्होंने की कहते हैं आइसोजोनिक लाइनस। सो बच्चे आ तुहाडे लई एक नवीं चीज़ आ कि किहड़ी लाइन आ, ये तुहानूं किते भी बुक च नहीं मिलेगा। सो इनू लर्न कर लेना या अपनी कॉपी ते किते लिख लेना, अदरवाइज ये किसी भी होर बुक दे विच तुहानूं नहीं मिलेगा। नैक्सट आ जाओ,
द लाइन जॉइनिंग प्लेस्ड ऑफ अ जीरो डिक्लेरेशन, अगर उत्थे जीरो होएगा तो उन्होंने आइगोनिक लाइन्स बोलिया जाता है। नैक्सट आ जाओ, द लाइन जॉइनिंग प्लेस्ड ऑफ इक्वल डिप इंक्लीनेशन आर कॉल्ड, अगर इक्वल होएगा तो आइसोक्लिनिक लाइन्स किया जाता है। क्लीयर हो गया। सो आ बच्चे 3 MCQs सानू किसी होर बुक च नहीं मिलणगे, सो इनू लर्न कर लो या लिख लो किते। द लाइन जॉइनिंग प्लेस्ड ऑफ जीरो डिप बच्चे सेम आ, ठीक है। 60 ਇਹਦਾ आंसर ਜਿਹੜਾ ਆ डिप आर कॉल्ड लाइन जॉइनिंग द, जिथे जीरो होएगा तो उन्होंने एक्लाइन लाइन्स बोलिया जाता है। नैक्सट आ जाओ, द लाइन जॉइनिंग प्लेस्ड ऑफ इक्वल वैल्यू ऑफ हॉरिजोंटल कंपोनेंट ऑफ अर्थ मैगनेटिज्म इज कॉल्ड आइसोडायनिक लाइन्स। बच्चे इंपॉर्टेंट नहीं आ ਜਿਹੜੇ ਹੁਣ ਆਪਾਂ पढ़ रहे हैं, एक्चुअली इस बुक ਦੇ ਵਿੱਚ ਦਿੱਤੇ ਹੋਏ ਆ ਇਹ वर्ड्स, ਸਾਡੀ बुक ਦੇ ਵਿੱਚ ਹੀ नहीं आ। दिनेश मॉडर्न ਦੇ ਵਿੱਚ ਤੁਹਾਨੂੰ ਇਹ वर्ड्स नहीं मिलणगे। ਇਹਦਾ मतलब ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੋਏਗਾ, ਸੋ ਮੈਨੂੰ ਨਹੀਂ ਲੱਗਦਾ ਇਹ ਵਾਲੇ ਜਿਹੜੀਆਂ ਲਾਈਨਸ ਬਾਰੇ ਪੁੱਛਿਆ ਜਾ ਸਕਦਾ। ਨੈਕਸਟ ਆ ਜਾਓ, ਦ ਸਮॉल एंगल बिटवीन मैगनेटिक एक्सिस एंड अ जियोग्राफिक एक्सिस एट अ प्लेस इज कॉल्ड मैगनेटिक डेक्लेरेशन। नेक्स्ट आ, हॉरिजॉन्टल कंपोनेंट ऑफ अर्थ एट अ प्लेस इज 3.2 × 10⁻⁻5। बच्चे हुण तुहाडे कोल एक हॉरिजॉन्टल कंपोनेंट आ, डिप एंगल 60 आ, तो उन्होंने क्या रिजल्टेंट इंटेंसिटी जिहड़ी आ तुसीं फाइंड आउट करनी आ। सो एच दा फॉर्मूला बच्चे की हुंदा आ, आर कॉस थीटा। थीटा लिख लो चाहे डेल्टा लिख लो, मैं थीटा लिख रही हाँ। उन्होंने क्या आया कि रिजल्टेंट इंटेंसिटी आर पता करनी, एच की वैल्यू सानू कितनी गिवन आ 3.2 × 10⁻⁵। बच्चे कॉस थीटा इधर ले जाओ तो ये डिवाइड से चल जाएगा, कॉस 60 डिग्री। कॉस 60 के इक्वल होंदा 1/2, सो यदी जगह पर लिख दिता 1/2। 2 ऊपर चला गया तो आ गया 6.4 × 10⁻⁵ टेस्ला। और ये इंपॉर्टेंट क्वेश्चन आ, 6.4 × 10⁻⁵ टेस्ला। नैक्सट आ जाओ, द मैगनैटिक पोल विच आउट ऑफ द फॉलोइंग इज जीरो। किहड़ा इन्हां दे विचों मैगनैटिक पोल है जिथे जाके तुहाडी वैल्यू आ वो जीरो हो जाती है, दैट इज हॉरिजॉन्टल कंपोनेंट। सो हॉरिजॉन्टल कंपोनेंट ए ऑप्शन इज द राइट आंसर। नैक्सट आ, अ फ्रॉग कैन जंप हायर दैन नॉर्मल इन अ मैगनैटिक फील्ड। मैगनैटिक फील्ड दे विच कहंदे उस तों ज़्यादा जिहड़ा आ वो जंप फ्रॉग कर सकदा, बिकॉज द टिश्यू ऑफ द फ्रॉग आर, ਜਿਹੜੇ फ्रॉग ਦੇ ਟਿਸ਼ੂਜ਼ ਹੁੰਦੇ ਆ ਉਹ ਡਾਇਆਮੈਗਨੈਟਿਕ ਦੀ ਤਰ੍ਹਾਂ ਐਕਟ ਕਰਦੇ ਆ ਤੇ ਇੱਕ ਦੂਸਰੇ ਨੂੰ ਰਿਪੈਲ ਕਰਦੇ, ਇਸ ਕਰਕੇ ਉਹ ਜ਼ਿਆਦਾ ਲੰਬਾ ਜੰਪ ਕਰ ਸਕਦਾ। ਇਹ ਇੰਪੋਰਟੈਂਟ ਕੁਐਸਚਨ ਆ ਬੱਚੇ, ਜਿਹੜਾ फ्रॉग ਵਾਲਾ ਆ ਇਹ ਇੰਪੋਰਟੈਂਟ ਕੁਐਸਚਨ ਹੈ। ਕਿਸੇ ਮਾਡਲ ਟੈਸਟ ਪੇਪਰ ਦੇ ਵਿੱਚ ਵੀ ਮੈਂ ਇਹ ਕੁਐਸਚਨ ਦੇਖਿਆ ਸੀ। ਸੋ ਨੈਕਸਟ ਦੇਖਦੇ ਹਾਂ, ਐਟ ਅ ਪਰਟੀਕੂਲਰ ਪਲੇਸ, ਕਿਸੇ ਪਰਟੀਕੂਲਰ ਪਲੇਸ ਦੇ ਉੱਪਰ ਹॉरिजॉन्टल एंड वर्टिकल ਕੰਪੋਨੈਂਟ ਆਫ अर्थ मैगनैटिक्स आर इक्वल ਹੁੰਦੇ ਆ। ਕਿਉਂ ਇਕੁਅਲ ਹੁੰਦੇ ਆ? ਇੱਕ ਬੱਚੇ ਫੇਜ਼ ਆ ਤੇ ਇੱਕ ਫੇਜ਼ ਇੱਧਰ ਆ, ਜਿੱਦਾਂ ਕਾਪੀ ਖੁੱਲਦੀ ਆ, ਤਾਂ ਦੋਨਾਂ ਦੇ ਵਿਚਕਾਰ 45 ਡਿਗਰੀ ਦਾ ਐਂਗਲ ਬਣਦਾ। ਸੋ ਤੁਹਾਡਾ 70 ਕੁਐਸਚਨ ਦਾ ਆਨਸਰ ਆ ਜਾਏਗਾ 45। ਨੈਕਸਟ ਕੁਐਸਚਨ ਆ ਬੱਚੇ, ਬੇਸਿਕ ਸੋਰਸ ਆਫ ਮੈਗਨੇਟਿਜ਼ਮ ਇਜ਼। ਬੇਸਿਕ ਸੋਰਸ ਜਿਹੜਾ ਮੈਗਨੇਟਿਜ਼ਮ ਦਾ ਉਹ ਕੀ ਹੁੰਦਾ ਆ? ਕੋਈ ਵੀ ਚਾਰਜ ਪਾਰਟੀਕਲ। ਸੋ ਚਾਰਜ ਪਾਰਟੀਕਲ ਐਲੋਨ। ਨੈਕਸਟ ਆ ਜਾਓ, ਆਈਡੈਂਟੀਫਾਈ ਦ एक्सप्रैशन फॉर मैगनैटिक इंडक्शन फॉर द फॉलोइंग। इन्हां विचों बच्चे मैगनैटिक इंडक्शन किहड़ा आ? B = μ0 I + H या H + I। नैक्सट आ, अ चार्ज Q इज़ मूविंग। एक चार्ज जिहड़ा Q मूव कर रहा है इन्हां मैगनैटिक फील्ड के अंदर, दैन मैगनैटिक फील्ड डज नॉट डिपेंड ऑन। तो मैगनैटिक फील्ड जिहड़ा मास से डिपेंड नहीं करता अगर एक चार्ज जिहड़ा आ मूव कर रहा है। नैक्सट आ, मैक्सिमम मैटर शोज़ द फॉलोइंग मैगनैटिक मटीरियल। किहड़े मैगनैटिक मटीरियल के उपर जिहड़ा आ मैक्सिमम शो करता है? दैट इज़ अ डायामैगनेटिज्म के उपर, क्योंकि बच्चे असीं सब तो ज़्यादा मोस्ट देखना हुंदा मैगनैटिक प्रॉपर्टीज़ किहदियां आ। वैसे तो डाया और जिहड़ा पैरा आ दोनों राइट आंसर आ, बट जो दोनों ऑप्शन ही एक उहदे विच आ जाण, 4 ऑप्शन दे विच आ जाण, तां दोनां दे विचों जिहड़ा ज़्यादा बैटर आ असीं उत्ते टिक लगाना, दैट इज़ अ डायामैगनेटिज्म। नैक्सट आ जाओ 75 ते, द मैगनैटिक मूवमेंट ऑफ अ सबसटेंस इज जीरो। हुण जिहड़ा मैगनैटिक मूवमेंट आ सबसटेंस दा जीरो हुंदा आ, किहड़ा इदां दा सबसटेंस आ? दैट इज़ डायामैगनैटिक। सो इहदा ऑप्शन की आ? ए ऑप्शन, दैट इज़ डायामैगनैटिक। विच ऑफ द फॉलोइंग इज़ अ डायामैगनैटिक सबसटेंस। इन्हां दे विचों किहड़ा एक डायामैगनैटिक सबसटेंस आ? निकल, कोबाल्ट, प्लैटिनम या फिर वाटर। सो वाटर इज़ अ डायामैगनैटिक। सो डी ऑप्शन इज़ द राइट आंसर।
नेक्स्ट आ जाओ मैगनेटिक ससेप्टिबिलिटी ऑफ अ डायमैग्नेटिक मटीरियल। दिस इज़ द मोस्ट इंपॉर्टेंट। बच्चे जिहड़ी ससेप्टिबिलिटी हुंदी है नैगेटिव हुंदी है तो स्मॉल नैगेटिव वैल्यू हुंदी है, स्मॉल एंड नैगेटिव। नेक्स्ट आ जाओ अ स्मॉल पीस ऑफ मैगनेटाइज्ड सबसटांस गैट रिपैल्ड, कहते रिपैल हो जाती है। रिपैल कौन होंगे आ? डायमैगनेटिक रिपैल होंगे। वैन इट इज़ ब्रॉट नीयर द पावरफुल मैगनेट के कोल लिया जाता तो वह डायमैगनेटिक मटीरियल्स होंगे। नेक्स्ट आ जाओ अ बार मैगनेट ऑफ अ पैरामैगनेटिक मटीरियल इज प्लेस्ड इन अ स्ट्रॉन्ग एक्सटर्नल मैगनेटिक फील्ड दैन द फील्ड इनसाइड इज लाइक टू। तो किदां दी होएगी अगर असी पैरामैगनेटिक मटीरियल्स नू बार मैगनेट नू किसी स्ट्रॉन्ग एक्सटर्नल मैगनेटिक फील्ड के अंदर लिया जाए तो वह इनक्रीज होएगा। सो ऑप्शन नंबर बी इज़ इनक्रीज। बहुत ज़्यादा इनक्रीज नहीं होएगा बट थोड़ा इनक्रीज होएगा बट होएगा। नेक्स्ट आ जाओ द क्यूरी लॉ। बच्चे क्यूरी लॉ भी इंपॉर्टेंट आ। एक्स इज इक्वल टू सी ओवर टी इज ओबे, कदों ओबे करता है जो कोई फेरोमैगनेटिक मटीरियल होएगा। नेक्स्ट आ जाओ परमेबिलिटी ऑफ अ पैरामैगनेटिक सबसटेंस इज। सो पैरामैगनेटिक सबसटेंस जिहड़ा आ एक तो थोड़ा ज़्यादा हुंदा या यूनिटी तो ज़्यादा हुंदा, सो मोर दैन यूनिटी। 82 नंबर इज एग्जाम्पल ऑफ फेरोमैगनेटिक मटीरियल इज सुपर कंडक्टर। बच्चे सुपर कंडक्टर फेरोमैगनेटिक नहीं है, अल्कली मैटल, ट्रांजिशन मैटल ते फेरिट्स। सो फेरिट्स इज द फेरोमैगनेटिक सबसटेंस। बच्चे 83 नंबर क्वेश्चन देखो when does ferromagnetic materials becomes paramagnetic material। ਜਦੋਂ ਬੱਚੇ क्यूरी टैंपरेचर ਦਾ ਜਿਹੜਾ ਅਬਵ ਹੋ ਜਾਵੇ ਤਾਂ ਉਹਨੂੰ ਅਸੀਂ ਉਦੋਂ ਫੈਰੋਮੈਗਨੈਟਿਕ ਮਟੀਰੀਅਲ ਜਿਹੜੇ ਆ ਉਹ ਪੈਰਾਂ ਦੀ ਤਰ੍ਹਾਂ ਐਕਟ ਕਰਦੇ ਆ। ਸੋ ਆਨਸਰ ਇਜ਼ ਅਬਵ क्यूरी ਟੈਂਪਰੇਚਰ। ਨੈਕਸਟ ਆ ਜਾਓ ਇਲੈਕਟ੍ਰੋਮੈਗਨੇਟ ਆਰ ਮੇਡ ਅਪ ਆਫ ਅ ਸੌਫਟ ਆਇਰਨ। ਸੌਫਟ ਆਇਰਨ ਦੇ ਜਿਹੜੇ ਇਲੈਕਟ੍ਰੋਮੈਗਨੇਟ ਆ ਉਹ ਬਣੇ ਹੁੰਦੇ ਆ। ਕਿਉਂ ਬਣੇ ਹੁੰਦੇ ਆ? ਬਿਕੋਜ਼ बच्चे एक्चुअली मैं इन्हूं लिख के एक्सप्लेन करदी हाँ। जो भी आ क्वेश्चन पूछा जाता कि इलैक्ट्रोमैगनेट आर मेड अप ऑफ अ सॉफ्ट आयरन बिकॉज बहुत सारी बुक्स ने आंसर दिता हुंदा है कि हाई रिटेंटिविटी एंड लो कोरेसिविटी है, जबकि ये आंसर गलत है। ठीक है, ध्यान नाल सुन लो बच्चे, ये आंसर गलत है। लो रिटेंटिविटी एंड लो कोरेसिविटी इज़ द राइट आंसर। तुहानूं प्रॉपर एक्सप्लेनेशन इहदी दिन्नी आ तो ध्यान नाल समझ लो बच्चे। रिटेंटिविटी की चीज़ हुंदी है? सब तो पहला तो रिटेंटिविटी वर्ड क्लीयर करो। रिटेंटिविटी है की चीज़ आ? अबिलिटी फॉर अ कॉइल टू रिटेन ऑफ इट्स मैगनेटिक फील्ड विद इन अ कोर आफ्टर द मैगनेटिज्म। ਇਹਦਾ ਮਤਲਬ ਸਾਨੂੰ ਇੱਕ ਇੱਦਾਂ ਦੀ ਅਬਿਲਿਟੀ ਚਾਹੀਦੀ ਆ ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਮੈਗਨੇਟਾਈਜ਼ ਕਰੀਏ ਤਾਂ ਉਹ ਮੈਗਨੇਟਾਈਜ਼ ਹੋ ਜਾਵੇ, ਜਿੱਦਾਂ ਹੀ ਅਸੀਂ ਉਹ ਤੋਂ ਮੈਗਨੇਟ ਪਰਾਂ ਹਟਾਈਏ ਤਾਂ ਉਹ ਡੀਮੈਗਨੇਟਾਈਜ਼ ਹੋ ਜਾਵੇ। ਸੋ ਇੱਦਾਂ ਦੀ ਅਬਿਲਿਟੀ ਹੋਣੀ ਚਾਹੀਦੀ ਆ। ਸੋ ਉਹਨੂੰ ਅਸੀਂ ਕਹਿ ਦਿੰਦੇ ਹਾਂ ਰਿਟੈਂਟਿਵਿਟੀ। ਅਗਰ ਰਿਟੈਂਟਿਵਿਟੀ ਹਾਈ ਹੋਏਗੀ ਇਹਦਾ ਮਤਲਬ ਇੱਕ ਵਾਰੀ ਜਿਹੜੀ ਚੀਜ਼ ਨੂੰ ਅਸੀਂ ਮੈਗਨੇਟਾਈਜ਼ ਕਰ ਦਿੱਤਾ ਉਹਨੇ ਛੇਤੀ ਕਿਤੇ ਡੀਮੈਗਨੇਟਾਈਜ਼ ਨਹੀਂ ਹੋਣਾ। ਹੁਣ ਸਪੋਜ਼ ਕਰੋ ਕਿ ਮੈਂ ਤੁਹਾਨੂੰ ਇੱਕ ਕ੍ਰੇਨ ਦੇ ਦੇਵਾਂ ਔਰ ਕਿਸੇ ਕਾਰ ਵਾਲੀ ਉਹਦੇ ਵਿੱਚ ਸਟੋਰ ਵਿੱਚ ਭੇਜਦਾ, ਤੁਹਾਨੂੰ ਕਹਾਂ ਕਿ ਉੱਥੋਂ ਸਾਰੀ ਲੋਹੇ ਦੀ ਛੋਟੀ ਛੋਟੀ ਜਿਹੜੀਆਂ ਚੀਜ਼ਾਂ ਆ, ਪੇਚਕਸ ਹੋ ਗਏ ਜਾਂ ਸਕਰਿਊਜ਼ ਹੋ ਗਏ, ਉਹ ਤੁਸੀਂ ਕਲੈਕਟ ਕਰਕੇ ਲੈ ਕੇ ਆਣੇ। ਤੁਹਾਡੀ ਕ੍ਰੇਨ ਗਈ, ਆ ਤੁਹਾਡੀ ਮੰਨ ਲਓ ਕ੍ਰੇਨ ਆ, ਇੱਥੇ ਛੋਟੇ ਛੋਟੇ ਪੀਸਿਸ ਪਏ ਸੀਗੇ। ਠੀਕ ਹੈ, ਛੋਟੇ ਛੋਟੇ ਪੀਸ ਪਏ ਆ। ਜਿੱਦਾਂ ਹੀ ਉਹਨੂੰ ਮੈਗਨੇਟਾਈਜ਼ ਕੀਤਾ, ਆਹ ਵਾਲੀ ਆਇਰਨ ਪੀਸ ਨੂੰ ਅਸੀਂ ਮੈਗਨੇਟਾਈਜ਼ ਕੀਤਾ, ਸਾਰੇ ਲੋਹੇ ਦੇ ਵਿੱਚ ਛੋਟੇ ਛੋਟੇ ਜਿਹੜੇ ਪੀਸਿਸ ਆ, ਚਾਹੇ ਉਹ ਸਟੀਲ ਆ ਚਾਹੇ ਕੋਈ ਲੋਹੇ ਦਾ ਵੱਡਾ ਸਾਰਾ ਕਣ ਆ, ਉਹ ਇਹਦੇ ਨਾਲ ਅਟਰੈਕਟ ਹੋ ਗਿਆ ਕਿਉਂਕਿ ਅਸੀਂ ਕੀ ਕੀਤਾ, ਇਸ ਆਇਰਨ ਨੂੰ ਕੀ ਕੀਤਾ, ਮੈਗਨੇਟਾਈਜ਼ ਕਰ ਦਿੱਤਾ। ਹੁਣ ਮੈਂ ਤੁਹਾਨੂੰ ਕਿਹਾ ਵੀ ਆਹ ਕ੍ਰੇਨ ਲਿਆ ਕੇ ਇਸ ਕਾਰਨਰ ਦੇ ਵਿੱਚ ਸਾਰਾ ਸਮਾਨ ਸੁੱਟ ਦਿਓ। ਜਿੱਦਾਂ ਹੀ ਇੱਥੇ ਬੱਚੇ ਤੁਸੀਂ ਆਹ ਵਾਲੇ ਜੋ ਮੈਗਨੇਟ ਆ, ਇਹ ਵਾਲਾ ਜੋ ਸੌਫਟ ਆਇਰਨ ਆ, ਇਹਨੂੰ ਡੀਮੈਗਨੇਟਾਈਜ਼ ਕੀਤਾ। ਅਗਰ ਡੀਮੈਗਨੇਟਾਈਜ਼ ਕਰਾਂਗੇ, ਮੰਨ ਲਓ ਹੁਣ ਤੁਹਾਡੀ ਜਿਹੜਾ ਆ ਇਹਨੇ ਸਾਰੇ ਨੇ ਮੈਗਨੇਟ ਦੀ ਤਰ੍ਹਾਂ ਐਕਟ ਕਰਨਾ ਬੰਦ ਕਰ ਦੇਵੇ, ਤਾਂ ਹੀ ਤੁਹਾਡਾ ਸਾਰੀ ਸਟੀਲ ਇੱਥੇ ਆ ਕੇ ਗਿਰੇਗੀ, ਸਾਰਾ ਆਇਰਨ ਦੇ ਪੀਸਿਸ ਇੱਥੇ ਆ ਕੇ ਗਿਰਨਗੇ। ਅਗਰ ਹੱਲੇ ਵੀ ਆਹ ਵਾਲਾ ਜਿਹੜਾ ਪੀਸ ਆ ਉਹ ਮੈਗਨੇਟ ਦੀ ਤਰ੍ਹਾਂ ਐਕਟ ਕਰੂਗਾ, ਇਹਦਾ ਮਤਲਬ ਉਹ ਤਾਂ ਫਿਰ ਵੀ ਉੱਥੇ ਹੀ ਸਾਰੇ ਪੇਚਕਸ ਵਗੈਰਾ ਜਿਹੜਾ ਉਸ ਡਰਮ ਦੇ ਨਾਲ ਹੀ ਚਿਪਕੇ ਰਹਿ ਗਏ। ਸਾਨੂੰ ਇੱਥੇ ਕੀ ਚਾਹੀਦੀ ਆ, ਤੁਹਾਡੀ ਰਿਟੈਂਟਿਵਿਟੀ ਲੋ ਚਾਹੀਦੀ ਆ। ਜਿੱਦਾਂ ਹੀ ਉਹਨੂੰ ਮੈਗਨੇਟਾਈਜ਼ ਕੀਤਾ ਤਾਂ ਉਹ ਮੈਗਨੇਟ ਦੀ ਤਰ੍ਹਾਂ ਐਕਟ ਕਰੇ। ਜਿੱਦਾਂ ਹੀ ਅਸੀਂ ਚਾਹੀਏ ਕਿ ਆਹ ਵਾਲੇ ਪੀਸ ਇੱਥੇ ਆ ਕੇ ਗਿਰ ਜਾਣ ਤਾਂ ਉਹ ਡੀਮੈਗਨੇਟਾਈਜ਼ ਹੋ ਜਾਵੇ। ਇਹਦਾ ਮਤਲਬ ਸਾਨੂੰ ਰਿਟੈਂਟਿਵਿਟੀ ਲੋ ਚਾਹੀਦੀ ਆ, ਹਾਈ ਨਹੀਂ ਚਾਹੀਦੀ। ਕਲੀਅਰ ਹੋ ਗਈ? ਰਿਟੈਂਟਿਵਿਟੀ ਲੋ ਕਿਉਂ ਹੋਏਗੀ? ਹੁਣ ਆ ਜਾਓ ਕੋਰੇਸਿਵਿਟੀ ਵਰਡ 'ਤੇ। ਹੁਣ ਕੋਰੇਸਿਵ ਫੋਰਸਿਸ ਕੀ ਚੀਜ਼ ਹੁੰਦੀ ਆ? ਅਪੋਜ਼ਿੰਗ ਮੈਗਨੈਟਿਕ ਇੰਟੈਂਸਿਟੀ ਦੈਟ ਮਸਟ ਬੀ ਅਪਲਾਈਡ ਟੂ ਅ ਮੈਗਨੇਟਾਈਜ਼ਡ ਮਟੀਰੀਅਲ। ਜਿਹੜੀ ਕਿਸੇ ਮੈਗਨੇਟਾਈਜ਼ਡ ਮਟੀਰੀਅਲ ਦੇ ਉੱਪਰ ਜਿਹੜੀ ਅਸੀਂ ਫੋਰਸ, ਜਿਹੜੀ ਮੈਗਨੈਟਿਕ ਇੰਟੈਂਸਿਟੀ ਅਪਲਾਈ ਕਰ ਰਹੇ ਹਾਂ ਉਹ। ਠੀਕ ਹੈ, ਸੋ ਦੋਨੋਂ ਚੀਜ਼ਾਂ ਸਾਨੂੰ ਲੋ ਚਾਹੀਦੀਆਂ। ਰਿਟੈਂਟਿਵਿਟੀ ਵੀ ਲੋ ਹੋਣੀ ਚਾਹੀਦੀ ਆ ਔਰ ਕੋਰੇਸਿਵਿਟੀ ਵੀ
लो होनी चाहिए आ। आई होप बच्चे जी एक्सप्लेनेशन मैं थानू दिती आ क्रेन वाली तो थानू अच्छी तरीके ना क्लीयर हो गई होएगी कि सानू रिटेंटिविटी एंड कुरेसिविटी दोनों लो चाहिए आ। ईवन बच्चे जी यूनीमैक्स की बुक आ ये भी इन्होंने आंसर हाई रिटेंटिविटी एंड लो कुरेसिविटी दिता होया आ, बट ये सही आंसर नहीं आ। सानू लो रिटेंटिविटी एंड लो कुरेसिविटी ही चाहिए आ। क्लीयर हो गया। सो नैक्सट क्वेश्चन ते चलते हैं। सो इस वीडियो के बच्चे साडे लास्ट क्वेश्चनस ही आ है मोस्ट सुटेबल मटीरियल फॉर मेकिंग ट्रांसफॉर्मर कोर। सो असी ट्रांसफॉर्मर कोर बच्चे बनानी आ तां कहंदे किहड़ी किद्दां दा जिहड़ा मटीरियल होना चाहिए आ। सो जदों भी बच्चे असी एक सुटेबल मटीरियल बनाना आ ट्रांसफॉर्मर दे अंदर तां सानू सॉफ्ट आयरन मटीरियल चाहिए आ जिहड़ा कि ईजीली मैगनेटाइज और ईजीली डीमैगनेटाइज हो जाए। सॉफ्ट आयरन इज़ द राइट आंसर। नैक्सट आ जाओ, एलोनिक इज़ अ प्रैफर्ड फॉर मेकिंग परमानेंट मैगनेट। कहते इनू परमानेंट मैगनेट बनाने के लिए जिहड़ा प्रैफर किया जाता, क्यों किया जाता है? जिहड़े बच्चे परमानेंट हुंदा आ इहदा मतलब परमानेंट कदों होएगा जदों ओहदी मैगनैटिक इंटैंसिटी असी ओहदी ज़्यादा लवांगे। इहदा मतलब सानू रिटेंटिविटी जिहड़ी आ बच्चे तुहाडा ग्राफ हुंदा आ, ठीक है, जिहड़ा आ वाली चीज़ आ आ वाली चीज़ सानू ज़्यादा चाहिए आ वाली, इनू बोलते हैं कुरेसिविटी। की बोलते हैं? कुरेसिविटी। सानू बच्चे आ चीज़ ज़्यादा चाहिए मतलब हाई चाहिए तां ही वो परमानेंट मैगनेट बन सकता। परमानेंट टैंपरेरी मैगनेट के लिए जिद्दां बच्चे सॉफ्ट आयरन आ टैंपरेरी आ तां सानू कुरेसिविटी लो चाहिए हुंदी आ वाली टर्म लो चाहिए आ। अगर असी चाहते कि परमानेंट हो जाए जिद्दां कि बच्चे स्टील आ, स्टील नू जदों तुसीं एक बारी मैगनेटाइज कर दिंदे ना स्टील हमेशा दे लई जिहड़ा एक मैगनेट की तरह एक्ट करता रहिंदा आ। स्टील एक इदां दी एग्जाम्पल आ जिहड़ी असी नीडल आ ना मैगनैटिक नीडल जिन्हों बोलते हैं वो जी सूई लगी होंगी वो भी स्टील की लगी होंगी आ। इहदा मतलब स्टील एक बार मैगनेटाइज कर दिता वो हमेशा के लिए मैगनेटाइज ही रह जाता क्योंकि वो हाई कुरेसिविटी होंगी है। सो आंसर आ जाएगा हाई कुरेसिविटी। क्लीयर हो गया बच्चे। आई होप थानू सारी एक्सप्लेनेशन बहुत क्लीयरली समझ लगी होएगी। सो साडी बच्चे 3rd यूनिट की अज फर्स्ट वीडियो सी। कल मिलते हैं नैक्सट वीडियो के नाल 87 तो लैके 113 क्वेश्चनस तक। सो बच्चे तैयारी ध्यान ना करना। अगर इन्होंने क्वेश्चन किसी तरह का कोई डाउट होवे या तो असी कुछ पूछना हो कमेंट सैक्शन के पूछ सकते हैं या फिर टैलीग्राम चैनल फिजिक्स विद रिंपल मैम जोड़ा आ टैलीग्राम चैनल आ बच्चे सेम नेम तो ही आ यूट्यूब के नेम पर। सो तुसी उत्थे भी पूछ सकते हैं। सो वीडियो प्लीज़ लाइक कर दो, मैक्सीमम बच्चे शेयर कर दो तो सबसक्राइब करना ना भूलना। थैंक यू सो मच।